जस टीवी देख रहे हो तुसी, मैं के पी सिंह टू द पॉइंट में तुहाडा स्वागत करता है। पगड़ी संभाल दिवस 23 तरीक याद की जा रही है, चाचा अजीत सिंह नूं याद किया जा रहा है ते शहीद भगत सिंह के परिवार को याद किया जा रहा है। तो इस मौके दिल्ली बॉर्डर से उन्होंने परिवार का सन्मान भी किया गया अभय संधु हरां का। इस तों अलावा पंजाब विच कई थावां ते पगड़ी संभाल दिवस मनाया गया, इस तों अलावा देश विदेश विच कई थावां ते ये समागम रचाए गए हैं। तो इस तों अलावा बठिंडा दे विच महराज रैली की गई, लखा सदाना हरां का जिक्र होया, दिल्ली पुलिस का जिक्र हो रहा, तो इस ते बीजेपी ते कांग्रेस मेनो मेनी होए पे आ। इस तों अलावा अमृतसर विच श्रोमणी अकाली दल अमृतसर वल्लों एक पांच मैंबरां दा जत्था भेजा गया जिहड़े कहिंदे गिरफ्तारियां देनियां पार्लीमेंट दे बाहर पैणा। असीं सवाल इक्को पुछांगे, पगड़ी संभाल दिवस ते किहड़ी पॉलिटिक्स? वैसे तो मैं तुहानूं सब कुछ दस चुके हैं, पर तीन तस्वीरां तो दिखा दी, उस तो बाद डिबेट शुरू करांगे। पगड़ी संभाल दिवस मौके पगड़ी लीक होना कितना फिक्रमंद हैगा। पहली तस्वीर तुसीं देख रहे हो महराज दी, बठिंडा दे विच महराज है, पिंड बहुत वड्डा हैगा ते कैप्टन अमरिंदर सिंह दे पिछोकड़ नाल जुड़िया होया पिंड है, तुहानूं सारिआं नूं पता। लखा सदाणा दी इत्थे रैली हुई है ते वार वार ये गल की गई सी दिल्ली पुलिस कदों गिरफ़्तार करेगी लखा सदाणा नूं, यूथ आ उत्थे बहुत वड्डी गिणती विच पहुंचा, सब कुछ उत्थे किया गया ते लखा सदाणा उत्थों रैली करके आपदा जा चुक्या सी। ते दूजी तस्वीर तुसीं देख रहे हो आंदा तार संघर्ष लगातार जारी है, दिल्ली बॉर्डर की तस्वीर देख रहे हो तुसीं, अभय संधु हरां नूं इत्थे ऑनर किया गया, सन्मान किया गया, उन्हां दा पगड़ी संभाल दिवस का पहला ही सदा दिता जा चुका सी। चाचा अजीत सिंह हरां नूं याद किया गया, चाचा अजीत सिंह हरां दा अंदोलन जिहड़ा वो कितना लंबा चलिया सीगा तुसीं सारे जानते हो, तो जदों अंदोलन लंबे चलते हैं 9-9 महीने चलते हैं तो फिर उदों 90 दिनों में इन्ना कुछ नहीं सोच लेना चाहिए कि 90 दिनों में हासिल हो जूगा, यह सब कुछ किया जा रहा, पर इस दे विचाले यूथ कह रहा कि फटाफट किसी मसले का हल करो। तीजी तस्वीर तुसीं देख रहे हो श्रोमणी अकाली दल अमृतसर दे वल्लों अमृतसर तो एक जत्था भेजा गया, पांच मैंबरी जिहड़े कहिंदे कि गिरफ्तारियां देवांगे असीं इस अंदोलन के हक विच, ते उत्थे नारेबाजी भी हुई है, ते जदों नारेबाजी हुंदी है ते फिर खालिस्तान का जिक्र जिथे हुंदा ते उदों इन्हां ते भी सवाल खड़े हो जाते हैं। ये तीन तस्वीरां तुसीं देख रहे हो पगड़ी संभाल दिवस मौके पगड़ी लई कौण कितना फिक्रमंद है। वड्डा सवाल असीं यही पुछांगे पगड़ी संभाल दिवस मौके किसानां नूं किहड़ी लहर ते सवार करवाउण च लगी सियासत? इस सवाल पर बहस होगी, पैनल साडा मौजूद हैगा, उन्होंने तुहाडा तारुफ करा रहे हैं फटाफट, तो उस तो बाद डिबेट शुरू करते हैं। मालवीर सिंह माली पोलीटिकल कमेंटेटर ने, माली साहब अक्सर सोशल मीडिया से वड्डी वड्डी टिप्पणियां करने लिए जाने जाते हैं, दीवान अहमद अरोड़ा जी भारतीय जनता पार्टी के बुलाए है, राणा बलजीत सिंह चहल कांग्रेस के बुलाए है, तो कुशल पाल सिंह मान श्रोमणी अकाली दल अमृतसर के बुलाए, सारे मेहमानों का बहुत स्वागत करते हैं जी। सब तो पहला सवाल दीवान अहमद अरोड़ा जी तुहानूं करना चाहूंगा, दीवान अहमद अरोड़ा जी सर पगड़ी संभाल दिवस की इंपोर्टेंस भारतीय जनता पार्टी को कितनी पता है ते बाकी पार्टियों को सर कितनी पता लगी आज? दीवान अहमद अरोड़ा जी जी सिंह जी पगड़ी संभाल जत्था बिल्कुल ये आजादी तो पहले चाचा अजीत सिंह ने एक अभियान चलाया सी और शांतिपूर्वक अभियान जिहड़ा है एक डेमोक्रेटिक वे दे नाल अभियान जिहड़ा है वह एक स्वच्छ लोकतंत्र दे लई एक बहुत वधिया अभियान है और भारतीय जनता पार्टी किसी भी शांतिपूर्वक प्रदर्शन और शांतिपूर्वक अभियान का स्वागत। चलो दीवान अरोड़ा जी वापस आऊंगा तुहाडे कोले, राणा बलजीत सिंह चहल पगड़ी संभाल दिवस की इंपोर्टेंस कांग्रेस नूं कितनी पता? केपी साहब जिदा बीजेपी हुण तिने कानून लेके आई है उसे तां उस वेले ਅੰਗਰੇਜ਼ਾਂ ਨੇ ਕਾਨੂੰਨ ਲਿਆਂਦੇ ਸੀ ਉਹਨਾਂ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਚਾਚਾ ਅਜੀਤ ਸਿੰਘ ਹੋਰਾਂ ਨੇ ਇੱਕ ਜੋ ਅਭਿਆਨ ਚਲਾਇਆ ਸੀ ਬੜਾ ਸ਼ਾਂਤੀਪੂਰਵਕ ਚੱਲਿਆ ਸੀ ਤੇ ਕਿਸੇ ਨਾ ਕਿਸੇ ਸਿਰ ਵੀ ਜੁੜਿਆ ਸੀ ਉਹਦੇ ਤੋਂ ਸਾਨੂੰ ਇਹ ਸਿੱਖਿਆ ਵੀ ਅਭਿਆਨ ਲੰਬੇ ਚੱਲ ਸਕਦੇ ਆ ਜਿਹੜੇ ਪ੍ਰੋਟੈਸਟ ਲੰਬੇ ਚੱਲ ਸਕਦੇ ਆ ਪਰ ਉਹਨਾਂ ਦੇ ਸਿੱਟੇ ਜ਼ਰੂਰ ਨਿਕਲਦੇ ਆ ਕਿਤੇ ਨਾ ਕਿਤੇ। ਜਿੱਥੋਂ ਤੱਕ ਤੁਸੀਂ ਕਾਂਗਰਸ ਪਾਰਟੀ ਦੀ ਗੱਲ ਕਰ ਰਹੇ ਹੋ ਕਾਂਗਰਸ ਪਾਰਟੀ ਹਮੇਸ਼ਾ ਹੀ ਅਮਨ ਪਸੰਦ ਪਾਰਟੀ ਹੈ ਜਿਸ ਤਰ੍ਹਾਂ ਪੀਸਫੁਲ ਪੰਜਾਬ ਦੇ ਵਿੱਚ ਚੱਲੇ ਆ ਜਾਂ ਮਹਾਂ ਰੈਲੀਆਂ ਚੱਲ संघर्ष बिलकुल पता है। चलो मैं वापस आऊंगा मान साहब, मालूम से माली
पगड़ी सांभण ते केड़ी पॉलिटिक्स तुहानू दिखाई दित्ती अज्ज? पगड़ी सांभण वाली कोई गल होई? पगड़ी संभाल दिवस का कुछ जिक्र होया इस पॉलिटिक्स दे विचाले? मैं सवाल कर रहा माली साहब। पीपी जी इतिहास आ जिहड़ा ओह तो असीं प्रेरणा लैणी हुंदी आ ते सबक लैणे हुंदे ने। इतिहास की नकल नहीं मारनी हुंदी। पगड़ी संभाल जट्टा एक अंदोलन सी जदों किसानां तों जमीन खोहण की साजिश रची गई सी। कानून सी इक अंग्रेजा ने बनाया भी जिहड़ा भी किसान आ उहदा जिहड़ा वड्डा बेटा ओहदे नाम जमीन होगी, वारस होऊ ओहदी जमीन दा। पर बाई चांस जे ओहदी मौत हो जांदी आ तां उदू बाद ओह जमीन की मालक सरकार होगी। अज का जिहड़ा अंदोलन आ ਉਹ ਵੀ ਇਸ ਗੱਲ ਤੇ ਕੇਂਦਰਿਤ ਆ ਵੀ ਜ਼ਮੀਨਾਂ ਦੀ ਮਾਲਕੀ ਕੌਣ ਕਰੂ। ਖੇਤੀ ਖਸਮਾ ਸੇਤੀ ਕਦੇ ਨਾ ਹੁੰਦੀ ਬੱਤੀਓ ਤੇਤੀ। ਅੱਜ ਖੇਤੀ ਨੂੰ ਜ਼ਮੀਨ ਨੂੰ ਉਹਦੇ ਮਾਲਕਾਂ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਦੀ ਅਹਿਮੀਅਤ ਇੰਨੀ ਆ, ਬਹੁਤ ਵੱਡੀ ਅਹਿਮੀਅਤ ਆ ਕਿ ਅੱਜ ਇਸ ਧਰਤ ਦੇ ਮਾਲਕਾਂ ਨੂੰ, ਜ਼ਮੀਨਾਂ ਦੇ ਮਾਲਕਾਂ ਨੂੰ ਉਹਨਾਂ ਦੀ ਮਾਲਕੀ ਸੁਰੱਖਿਅਤ ਕੀਤੀ ਜਾਵੇ ਤੇ ਉਹ ਆਪਣੀ ਆਜ਼ਾਦੀ ਨਾਲ ਆਪਣੀ ਮਨਮਰਜ਼ੀ ਨਾਲ ਉਸ ਜ਼ਮੀਨ ਦੀ ਵਰਤੋਂ ਕਰ ਸਕਣ। ਠੀਕ ਹੈ, ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਊਂਗਾ। ਬ੍ਰੇਕ ਤੋਂ ਬਾਅਦ ਅਸੀਂ ਇਹ ਗੱਲ ਇਹ ਕਰਨੀ ਹੈਗੀ ਕਿ ਪਗੜੀ ਸਾਹਮਣ 'ਤੇ ਜਿਹੜੀ ਪੋਲੀਟਿਕਸ ਹੋ ਰਹੀ ਆ ਉਸ ਪੋਲੀਟਿਕਸ ਨੂੰ ਇਸ ਦਿਹਾੜੇ ਦੀ ਕਿੰਨੀ ਮਹੱਤਤਾ ਦਾ ਪਤਾ ਹੈਗਾ? ਅਸੀਂ ਉਹ ਸਵਾਲ ਇਹਨਾਂ ਨੂੰ ਬਖੂਬੀ ਪੁੱਛਿਆ ਹੈਗਾ, ਪਰ ਉਸ ਦਿਹਾੜੇ 'ਤੇ ਇਹਨਾਂ ਨੇ ਕੀਤਾ ਕੀ ਹੈਗਾ? ਵਾਪਸ ਆ ਕੇ ਡਿਬੇਟ ਨੂੰ ਹੋਰ ਖੋਲ੍ਹਾਂਗੇ ਅਤੇ ਸਵਾਲ ਪੁੱਛਾਂਗੇ। ਪਗੜੀ ਦੇ ਲਈ ਫਿਕਰਮੰਦ ਕੌਣ? ਬੜਾ ਸਵਾਲ ਇੱਕੋ ਪੁੱਛਣਾ, ਬੜਾ ਸਵਾਲ ਅਸੀਂ ਇਹ ਪੁੱਛਣਾ, ਪਗੜੀ ਸੰਭਾਲ ਦਿਵਸ ਮੌਕੇ ਕਿਸਾਨਾਂ ਨੂੰ ਕਿਹੜੀ ਲਹਿਰ 'ਤੇ ਸਵਾਰ ਕਰਾਉਣ 'ਚ ਲੱਗੀ ਸਿਆਸਤ? ਰਾਣਾ ਬਲਜੀਤ ਚਹਿਲ, ਤੁਹਾਡੇ 'ਤੇ ਸਵਾਲ ਇਹ ਉੱਠ ਰਿਹਾ ਕਿ ਤੁਸੀਂ ਮਹਿਰਾਜ ਰੈਲੀ ਦੇ ਸਪੋਂਸਰ ਹੋ, ਬੀਜੇਪੀ ਸਵਾਲ ਚੱਕ ਰਹੀ ਹੈ। ਰਾਣਾ ਬਲਜੀਤ ਸਿੰਘ ਚਹਿਲ, ਮੈਂ ਡਿਬੇਟ ਖੋਲ੍ਹਤੀ ਹੁਣ। ਦੇਖੋ ਕੇਪੀ ਸਾਹਿਬ, ਇਹ ਬੀਜੇਪੀ ਦਾ ਤਾਂ ਇਸ ਵਕਤ ਇਹ ਆ ਰਿਹਾ ਵੀ ਜਿਹੜੀ ਹਵਾ ਇਹਨਾਂ ਦੇ ਉਲਟ ਚੱਲਦੀ ਆ ਸਟੇਟ ਦੇ ਵਿੱਚ, ਇਹ ਉਹਨੂੰ ਉਸ ਗੱਲ ਨੂੰ ਮੈਨੀਪੂਲੇਟ ਕਰਕੇ ਗੱਲ ਕਰਦਾ ਕਿ ਜੀ ਪਾਰਟੀ ਸਪੋਂਸਰ ਆ ਜਾਂ ਹੋਰ ਗੱਲਬਾਤ ਆ। ਪਹਿਲੀ ਗੱਲ ਹੈ, ਬੜਾ ਉੱਥੇ ਜਿਹੜਾ ਧਰਨਾ ਦਿੱਤਾ ਗਿਆ ਉੱਥੇ ਬੜਾ ਪੀਸਫੁਲੀ ਧਰਨਾ ਦਿੱਤਾ ਗਿਆ, ਉੱਥੇ ਲੋਕ ਆਪ ਹੁਮਮ ਆ ਕੇ ਪਹੁੰਚ ਰਹੇ ਆ। ਤੇ ਦੂਜੀ ਗੱਲ, ਉਸ ਦੇ ਚ ਕਾਂਗਰਸ ਦੀ ਸਪੋਂਸਰਸ਼ਿਪ ਦੀ ਗੱਲ ਇਸ ਐਂਗਲ ਨਾਲ ਕਰਦੇ ਆ ਵੀ ਪੰਜਾਬ ਪੁਲਿਸ ਨੇ ਉੱਥੇ ਕੁਛ ਨੀ ਕੀਤਾ। ਜਿੰਨਾ ਚਿਰ ਦਿੱਲੀ ਦੀ ਪੁਲਿਸ ਪੰਜਾਬ ਪੁਲਿਸ ਦੇ ਨਾਲ ਕੋਈ ਕੋਆਰਡੀਨੇਸ਼ਨ ਨੀ ਬਣਾਊਗੀ ਜਾਂ ਹੋਰ ਗੱਲਬਾਤ ਨੀ ਕਰੂਗੀ, ਉਹਨਾਂ ਦੇ ਪੰਜਾਬ ਪੁਲਿਸ ਕੀ ਕਰ ਸਕਦੀ ਆ? ਸ਼ਾਂਤੀਪੂਰਵਕ ਧਰਨਾ ਚੱਲ ਰਿਹਾ, ਉਹਨਾਂ ਨੇ ਆਪਦਾ ਪ੍ਰੋਟੈਸਟ ਜੋ ਅੱਜ ਉੱਥੇ ਕੀਤੀ ਹੈ, ਇੱਕ ਰੈਲੀ ਬਹੁਤ ਸੁਚੱਜੇ ਢੰਗ ਨਾਲ ਕੀਤੀ ਆ। ਹਾਲਾਂਕਿ ਉੱਥੇ ਤਾਂ ਲੱਖਾਂ ਸਧਾਰਨਾਂ ਦੀ ਜੇ ਗੱਲ ਕਰਦੇ ਆ, ਜਿਹੜੇ ਬੰਦੇ ਦਾ ਕੋਈ ਰੋਲ ਨਹੀਂ 26 ਤਰੀਕ ਨੂੰ ਉਹਨੂੰ ਇਨਵੋਲਵ ਕੀਤਾ ਜਾ ਰਿਹਾ। ਤੁਸੀਂ ਲੱਖਾਂ ਸਧਾਰਨਾਂ ਨੂੰ ਮੁਲਜ਼ਮ ਨਹੀਂ ਮੰਨਦੇ? ਬਿਲਕੁਲ ਨਹੀਂ ਮੰਨਦਾ ਮੈਂ ਤਾਂ ਇਸ ਗੱਲ, ਜਿਹੜਾ ਬੰਦਾ 26 ਤਰੀਕ ਨੂੰ ਉੱਥੇ ਮੌਜੂਦ ਹੀ ਨਹੀਂ ਉਹਨੂੰ ਮੁਲਜ਼ਮ ਆਪਾਂ ਕਿਵੇਂ ਕਹਿ ਸਕਦੇ ਆ? ਆਪਦੇ ਹੱਕ ਲੈਣ ਲਈ, ਆਪਦੀ ਜ਼ਮੀਨਾਂ ਦੀ ਰਾਖੀ ਲਈ ਜੇ ਕੋਈ ਨੌਜਵਾਨਾਂ ਨੂੰ ਲਾਮਬੰਦ ਕਰਦਾ ਤਾਂ ਅਸੀਂ ਉਹਨੂੰ ਕੋਈ ਦੇਸ਼ਦਰੋਹੀ ਕਹਿ ਦਾਂਗੇ? ਨਹੀਂ ਰਾਣਾ ਬਜੀਚਾ, ਫਿਰ ਇੱਕ ਸਟੈਂਡ ਤੇ ਰਹੋਣਾ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਪੁਲਿਸ ਨਾਲ ਕੋਆਰਡੀਨੇਟ ਨਹੀਂ ਕੀਤਾ, ਪੰਜਾਬ ਪੁਲਿਸ ਕੋਲ ਕੋਈ ਗੱਲ ਹੀ ਕੀਤੀ, ਜਾਂ ਫਿਰ ਸਿੱਧਾ ਸਟੈਂਡ ਰੱਖੋ ਨਾ, ਜੇ ਕੋਆਰਡੀਨੇਟ ਕਰਦੇ ਤਾਂ ਵੀ ਅਸੀਂ ਲੱਖਾਂ ਸਾਲਾਂ ਗ੍ਰਿਫਤਾਰ ਨਹੀਂ ਹੋਣ ਦੇਣਾ ਸੀ, ਇਹ ਕਹਿੰਦੇ ਨਾ ਤੁਸੀਂ? ਫਿਰ ਤੁਹਾਡਾ ਡਬਲ ਸਟੈਂਡਰਡ ਹੈ। ਮੇਰੀ ਗੱਲ ਇਹ ਆ ਵੀ ਜਿਹੜੀ ਕੋਆਰਡੀਨੇਸ਼ਨ ਦੀ ਗੱਲ ਆ, ਇਹਨਾਂ ਨੇ ਦੋ ਐਂਗਲਾਂ ਤੋਂ ਅੱਜ ਬਿਆਨ ਸੁਣੀ ਆ ਨਾ ਮੈਂ। ਇੱਕ ਤਾਂ ਇਹਨਾਂ ਨੇ ਇਹ ਗੱਲ ਕੀਤੀ ਹੈ ਜੀ ਪੰਜਾਬ ਪੁਲਿਸ ਨੇ ਉੱਥੇ ਖੜ ਕੇ ਰੈਲੀ ਕਰਵਾਈ ਹੈ, ਜੋ ਵੀ ਉਹਨਾਂ ਦੀ ਹੋਈ ਆ। ਦੂਜਾ ਪੁਆਇੰਟ ਇਹਨਾਂ ਨੇ ਇਹ ਗੱਲ ਰੱਖੀ ਹੈ ਜੀ ਕਿ ਵੀ ਉੱਥੇ ਲੋਕਾਂ ਨੂੰ ਰੋਕਿਆ ਨਹੀਂ ਗਿਆ ਜਾਣ ਤੋਂ, ਵੀ ਕਾਂਗਰਸ ਸਪੌਂਸਰ ਕਰ ਰਹੀ ਸੀ ਇਸ ਚੀਜ਼ ਨੂੰ। ਠੀਕ ਠੀਕ ਹੈ ਠੀਕ ਹੈ। ਦਵਾਨਮ ਤਰੋੜਾ ਜੀ, ਤੁਸੀਂ ਕਾਂਗਰਸ ਤੇ ਕਿਉਂ ਨਾਰਾਜ਼ ਹੋਈ ਜਾਂਦੇ ਹੋ? ਦੇਖੋ ਐਸਾ ਹੈ ਕਿ ਅੱਜ ਜਿਹੜਾ ਵਿਸ਼ੇ ਤੁਸੀਂ ਲਿਆ ਪਗੜੀ ਸੰਭਾਲ ਜੱਟਾ, ਮੈਂ ਤਾਂ ਇਹ ਸਮਝਣਾ ਚਾਹੁੰਦਾ ਹਾਂ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਹ ਆਪ ਹੀ ਕਿਸਾਨਾਂ ਦੀ ਪਗੜੀ ਉਛਾਲਣ ਡਏ ਆ। ਇਹ ਵਾਰ ਵਾਰ ਕਹਿੰਦੇ ਆ ਕਿ ਕਿਸੇ ਜਿਹੜਾ ਹੈ ਰਾਜੇ ਦਾ ਸਟੇਟਾਂ ਦਾ ਵਿਸ਼ੇ ਹੈ। ਇਹਨਾਂ ਨੂੰ ਪੁੱਛੋ ਜੇ ਆਪਣੇ ਕ੍ਰਿਸ਼ੀ ਜਿਹੜਾ ਹੀ ਹੈ ਇਹ ਸਟੇਟਾਂ ਦਾ ਵਿਸ਼ੇ ਹੈ, ਤੇ ਇਹਨਾਂ ਨੂੰ ਕਹੋ ਪੰਜਾਬ ਵਿਧਾਨ ਸਭਾ ਦੇ ਵਿੱਚ MSP ਦਾ ਕਾਨੂੰਨ ਪਾਸ ਕਰ ਲੈਣ, ਜਿਹੜੀ ਕਿ ਕਿਸਾਨਾਂ ਦੀ ਮੁੱਢਲੀ ਮੰਗ ਹੈ। ਕਾਂਗਰਸ ਦੇ ਬੁਲਾਰੇ ਵੀ ਡਬਲ ਸਟੈਂਡਰਡ ਵਰਤ ਰਹੇ ਆ, ਔਰ ਕੈਪਟਨ ਅਮਰਿੰਦਰ ਸਿੰਘ ਵੀ ਡਬਲ ਸਟੈਂਡਰਡ ਵਰਤ ਰਹੇ। 26 ਜੁਲਾਈ ਦੀ ਘਟਨਾ ਤੋਂ ਸ਼ਾਮ ਨੂੰ ਤੁਸੀਂ ਇਹਨਾਂ ਦੀਆਂ ਕਲਿਪਸ ਕੱਢ ਲਓ, ਕੈਪਟਨ ਅਮਰਿੰਦਰ ਸਿੰਘ ਦੀਆਂ ਉਹਨਾਂ ਨੇ ਤਿਰੰਗੇ ਦੇ ਪਾਣ ਦੀ ਜਿਹੜੀ ਹੈ ਉਹ ਲਿਖੇ
ਦੀਪ ਸਿੱਧੂ ਔਰ ਲੱਖਾਂ ਝਟਾਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਪੁਰਜ਼ੋਰ ਮੰਗ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਨੇ ਔਰ ਅੱਜ ਇਹੀ ਲੋਕ ਆ ਜਿਹੜੇ ਲੱਖਾਂ ਝਟਾਰਾਂ ਨੂੰ ਜਿਹੜੇ ਆ ਸਪੋਰਟ ਕਰ ਰਹੇ ਆ ਦੇਖੋ ਜਿਹੜਾ ਇਨਾਮੀ ਮੁਸਲਿਮ ਹੈ ਇਨਾਮੀ ਮੁਸਲਿਮ ਨੂੰ ਕੋਈ ਵੀ ਸਟੇਟ ਜਿਹੜੀ ਆ ਕਿਸੇ ਵੀ ਸਟੇਟ ਦੀ ਪੁਲਿਸ ਜਿਹੜੀ ਆ ਉਹ ਗ੍ਰਿਫਤਾਰ ਕਰ ਸਕਦੀ ਆ ਉਹਦੇ ਤੇ ਕਾਰਵਾਈ ਕਰ ਸਕਦੀ ਆ ਇੱਕ ਮਿੰਟ ਦਵਾਨਪੁਰੋੜਾ ਜੀ ਮੈਨੂੰ ਸਰ ਮੜਾ ਇਹ ਦੱਸ ਦਿਓ ਤਿਰੰਗੇ ਦਾ ਅਪਮਾਨ ਹੋਇਆ ਸੀ ਬਿਲਕੁਲ ਤਿਰੰਗੇ ਦਾ ਦੇਖੋ ਜੇ ਹਿੰਦੁਸਤਾਨ ਤਿਰੰਗਾ ਇੱਕ ਜਗ੍ਹਾ ਤੇ ਲੱਗਾ ਔਰ ਉਹਦੀ ਜਗ੍ਹਾ ਕੋਈ ਹੋਰ ਤਿਰੰਗਾ ਉੱਥੇ ਜਾ ਕੇ ਉੱਥੇ ਕੋਈ ਹੋਰ ਝੰਡਾ ਲਗਾਉਣਾ ਕੁਸ਼ਲ ਪਲਮਾਨ ਮਹਿਕਮੇ ਆ ਰਿਹਾ ਰਾਣਾ ਬਜੀ ਚੱਲ ਉਹਦੇ ਚ ਕਿਤੇ ਵੀ ਇਹ ਨੀ ਹੈਗਾ ਵੀ ਜੀ ਤਿਰੰਗੇ ਦਾ ਅਪਮਾਨ ਹੈ ਤੇ ਦੇਸ਼ ਧਰੋਹ ਹੈ ਸੈਡੀਸ਼ਨ ਇਜ਼ ਟੋਟਲੀ ਡਿਫਰੈਂਟ ਫਰਮ ਦ ਕੋਡ ਆਫ ਨੈਸ਼ਨਲ ਫਲੈਗ ਤੇ ਇਹ ਜਿਹੜਾ ਜਿੰਨੀਆਂ ਵੀ ਧਰਾਵਾਂ ਨੇ ਚਾਹੇ ਸੈਡੀਸ਼ਨ ਦੀ ਲਾਈ ਹੈ ਚਾਹੇ ਰਾਇਟਿੰਗ ਦੀ ਲਾਈ ਹੈ ਚਾਹੇ ਕੋਈ ਲਾਈ ਹੈ ਕੋਈ ਉੱਥੇ ਐਸੀ ਐਵੀਡੈਂਸ ਨਹੀਂ ਹੈਗਾ ਵੀ ਜਿਹੜਾ ਕੋਡ ਆਫ ਨੈਸ਼ਨਲ ਫਲੈਗ ਵਾਇਲੇਟ ਹੋਇਆ ਚਲੋ ਇਹ ਤਾਂ ਗੱਲ ਤੁਹਾਡੀ ਮੰਨ ਲਈ ਕੁਸ਼ਲ ਪਰਮਾਨ ਤੁਹਾਡੀ ਗੱਲ ਮੰਨ ਲਈ ਤੁਹਾਡੇ ਲੀਡਰ ਖੜੇ ਹੋ ਕੇ ਕਹਿੰਦੇ ਝੰਡਾ ਤਾਂ ਮੈਂ ਚੜਾਇਆ ਤੁਹਾਨੂੰ ਤਕਲੀਫ ਹੈ ਕਿ ਦੀਪ ਸਿੱਧੂ ਹੋਰਾਂ ਨੇ ਚੜਾਤਾ ਦੀਪ ਸਿੱਧੂ ਹੋਰ ਉੱਥੇ ਖੜੇ ਸੀਗੇ ਤੁਹਾਨੂੰ ਇਹ ਤਕਲੀਫ ਹੈ ਉਹ ਇਹ ਨਹੀਂ ਕਹਿ ਰਹੇ ਉਹ ਸਮਝੋ ਕੀ ਕਹਿ ਰਹੇ ਨੇ ਉਹ ਇਹ ਕਹਿ ਰਹੇ ਨੇ ਭਈ ਤੁਸੀਂ ਮੈਂ ਇਹ ਗੱਲ ਵੀ ਤੁਸੀਂ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਫੜ ਕੇ ਅੰਦਰ ਦਿੱਤਾ ਹੋਇਆ ਉਹ ਮੇਰੀ ਸੋਚ ਵੀ ਇਹੀ ਹੈ ਮੈਂ ਚੜਾਇਆ ਮੇਰੀ ਸੋਚ ਤੇ ਚੜਿਆ ਉਹ ਕਹਿ ਰਹੇ ਨੇ ਆਈ ਐਮ ਰਿਸਪੋਨਸੀਬਲ ਜੇ ਫੜਨਾ ਤਾਂ ਮੈਨੂੰ ਆ ਕੇ ਫੜੋ ਇਹ ਕਹਿ ਰਹੇ ਨੇ ਉਹ ਜਿਹੜਾ ਉਹਨਾਂ ਦਾ ਡੀਪਰ ਮੀਨਿੰਗ ਹੈ ਸਮਝੋ ਕਲੀਅਰਲੀ ਉਹ ਕਹਿ ਰਹੇ ਨੇ ਜੇ ਇਸ ਕੇਸ ਚ ਫੜਨਾ ਵੀ ਤਿਰੰਗਾ ਚੜਿਆ ਕਹਿੰਦੇ ਮੈਂ ਸੋਚਦਾ ਆਈ ਐਮ ਦ ਓਰੀਜਿਨੇਟਰ ਆਫ ਦਿਸ ਥਾਟ ਭਈ ਤੇ ਇਹ ਮੈਨੂੰ ਫੜੋ ਆ ਕੇ ਤੁਸੀਂ ਉਹ ਬੱਚਿਆਂ ਨੂੰ ਕਿਉਂ ਤੰਗ ਕਰ ਰਹੇ ਮੈਨੂੰ ਕੁਸ਼ਲ ਪਰਮਾਨ ਜੀ ਤੁਸੀਂ ਇੱਕ ਚੀਜ਼ ਸਮਝਾਓ ਤੁਸੀਂ ਪੰਜ ਮੈਂਬਰੀ ਜਿਹੜਾ ਜੱਥਾ ਭੇਜ ਰਹੇ ਹੋ ਉੱਥੇ ਗ੍ਰਿਫਤਾਰੀਆਂ ਦੇ ਲਈ ਇਸ ਤੋਂ ਪਹਿਲਾਂ ਤੁਹਾਡੇ ਕੁਝ ਲੀਡਰ ਤੁਹਾਡੇ ਕਿਸਾਨ ਸਭਾ ਜਿਹੜੀ ਤੁਸੀਂ ਬਣਾਈ ਵੀ ਕਿਸਾਨ ਯੂਨੀਅਨ ਅੰਮ੍ਰਿਤਸਰ ਉਹਦੇ ਕੁਛ ਨੁਮਾਇੰਦੇ ਜੇਲ੍ਹ ਵਿੱਚ ਸੀਗੇ ਉਹ ਬਾਹਰ ਆ ਕੇ ਧੰਨਵਾਦ ਕਰਦੇ ਪਏ ਤੁਹਾਡਾ ਵੀ ਅਤੇ ਤੁਹਾਡੀ ਪਾਰਟੀ ਦਾ ਵੀ ਅਤੇ ਇਹਨਾਂ ਨੂੰ ਤੁਸੀਂ ਉੱਥੇ ਭੇਜ ਰਹੇ ਹੋ ਗ੍ਰਿਫਤਾਰੀਆਂ ਦੇਣ ਦੇ ਲਈ ਇਹ ਡਬਲ ਸਟੈਂਡਰਡ ਨਹੀਂ ਤੁਹਾਡਾ ਲੱਗਦਾ ਪਏ ਇੱਕ ਪਾਸੇ ਤੁਸੀਂ ਬਾਹਰ ਕਢਾਈ ਜਾਂਦੇ ਹੋ ਇੱਕ ਪਾਸੇ ਤੁਸੀਂ ਗ੍ਰਿਫਤਾਰੀਆਂ ਦੇਣ ਲਈ ਜਾਈ ਜਾਂਦੇ ਹੋ ਤੁਸੀਂ ਸਮਝੋ ਇਸ ਗੱਲ ਨੂੰ ਤੁਸੀਂ ਈਵੈਂਟ ਈਵੈਂਟਸ ਦੇਖੋ ਕਿਵੇਂ ਹੈ ਇਹ ਜਿਹੜੇ ਸਾਡੇ ਨੌਦਾ ਸਿੰਘ ਸੀਗੇ ਇਹ ਪਹਿਲਾਂ ਅੰਦਰ ਚਲੇ ਗਏ ਇਹਨਾਂ ਨੂੰ ਇਹਨਾਂ ਨੇ ਫੜ ਕੇ ਪਹਿਲਾਂ ਬਰਾੜੀ ਭੇਜਤਾ ਜਦੋਂ 26 ਵਾਲਾ ਈਵੈਂਟ ਹੋ ਗਿਆ 26 ਰਾਤ ਨੂੰ ਇਹਨਾਂ ਦੇ ਟੈਂਟ ਪੱਟ ਕੇ ਇਹਨਾਂ ਨੂੰ ਇਹਨਾਂ ਨੇ ਅਰੈਸਟ ਕਰਕੇ ਪੁਲਿਸ ਰਿਮਾਂਡ ਦੇ ਕੇ ਉਦੋਂ ਬਾਅਦ ਇਹਨੂੰ ਜੁਡੀਸ਼ੀਅਲ ਰਿਮਾਂਡ ਦੇ ਕੇ ਤੇ ਹੁਣ ਇਹਨਾਂ ਬੇਲਾਂ ਤਾਂ ਇੱਕ ਪਾਰਟ ਅਲੱਗ ਹੋ ਗਿਆ ਇਹ ਜਿਹੜਾ ਸੰਘਰਸ਼ ਸ਼ੁਰੂ ਕਰਦੀ ਜੋ ਰਹੀ ਵੀ ਜਿਹੜੇ ਬੱਚਿਆਂ ਦੇ ਝੂਠੇ ਕੇਸ ਪਾਏ ਨੇ ਬੇਲਾਂ ਨਹੀਂ ਹੁੰਦੀਆਂ ਉਹਨਾਂ ਨੂੰ ਛਡਵਾਉਣ ਲਈ ਕੇਸ ਹਟਵਾਉਣ ਲਈ ਇੱਕ ਨਵਾਂ ਸੰਘਰਸ਼ ਸ਼ੁਰੂ ਕਰ ਰਹੇ ਹਾਂ ਜੋ ਅੱਜ ਗਏ ਨੇ ਉਹ ਪੰਜ ਜਣੇ ਅਕਾਲ ਤਖ਼ਤ ਤੋਂ ਗਏ ਨੇ 7 ਦਿਨ ਬਾਅਦ 5 ਬੀਬੀਆਂ ਦਾ ਜਥਾ ਜਾਏਗਾ ਤੱਕ ਦਮਨ ਮਸਾਰ ਤੋਂ ਬਾਅਦ ਚਲੋ ਤੁਹਾਡੀ ਪਾਰਟੀ ਦੇ ਨੁਮਾਇੰਦੇ ਤਾਂ ਹੈਗੇ ਨਾ ਪ੍ਰਗਟ ਸਿੰਘ ਹਰੀ ਜਿਹੜੇ ਜੇਲ੍ਹ ਚੋਂ ਬਾਹਰ ਆਏ ਆ ਹਾਂਜੀ ਹਾਂ ਉਹੀ ਆ ਕੇ ਧੰਨਵਾਦ ਕਰਦੇ ਪਏ ਸੀ ਬਾਹਰ ਮੈਂ ਤਾਂ ਹੀ ਸਵਾਲ ਕੀਤਾ ਸਰ ਇੱਕ ਪਾਸੇ ਗ੍ਰਿਫਤਾਰੀਆਂ ਤੁਸੀਂ ਦੇ ਰਹੇ ਹੋ ਦੂਜੇ ਪਾਸੇ ਬਾਹਰ ਆ ਰਹੇ ਹੋ ਉਹ ਕੋਈ ਬੀਜੇਪੀ ਦਾ ਜਾਂ ਸਰਕਾਰ ਦਾ ਧੰਨਵਾਦ ਨਹੀਂ ਕਰ ਰਹੇ ਹਾਂ ਇੱਕ ਉਹਨਾਂ ਨੂੰ ਜੇ ਉਹਨਾਂ ਦੀ ਉਸ ਕੇਸਾਂ 'ਚ ਬੇਲ ਕਰਾਈ ਹੈ ਤੇ ਉਹਦਾ ਇਹ ਮਤਲਬ ਤਾਂ ਨਹੀਂ ਵੀ ਜਿਹੜੇ ਬਾਕੀ ਅੰਦਰ ਨੇ ਉਹਨਾਂ ਨੂੰ ਛੜਾਇਆ ਨਾ ਜਾਵੇ ਇਸ ਸਾਡਾ ਜਿਹੜੀ ਫਾਈਟ ਹੈ ਉਹ ਜਿਹੜੇ ਕੇਸ ਜਿਨ੍ਹਾਂ ਬੱਚਿਆਂ ਦੇ ਤਸ਼ੱਦਦ ਹੋ ਰਿਹਾ ਹੈ ਉਹਦੇ 'ਚ ਨੌਦੀਪ ਕੌਰ ਵੀ ਹੈ ਉਹਦੇ 'ਚ ਬੱਚੀ ਬੰਗਲੌਰ ਵਾਲੀ ਵੀ ਹੈ ਸਾਡਾ ਸਾਡਾ ਸਾਰਿਆਂ ਦਾ ਗੁਰਦਿਆਲ ਸਿੰਘ ਬਲਵਿੰਦਰ ਸਿੰਘ ਮੇਰੇ ਕੋਲ ਨਾਮ ਹੈਗੇ ਸਾਰਿਆਂ ਦੇ ਮਾਲੀ ਸਾਹਿਬ ਮੈਂ ਤਿੰਨੇ ਪਾਰਟੀਆਂ ਸਰ ਸਵਾਲ ਕੀਤੇ ਆ
तिना पार्टियों चो कोई तुहानू एक पार्टी भी सुहिरद नज़र आई है जिहड़ी पगड़ी संभाल दिवस का जिक्र करती होवे, जिहड़ी चाचा अजीत सिंह दे पूर्णिया ते चलती होवे, शहीद भगत सिंह दी सोच नू प्रणाउंदी होवे? सर एक पार्टी दस दो सर, तुहाडे सामने बैठे सर सारे। मैं आ रहा कुशलपाल जी, एक मिनट प्लीज, कुशलपाल जी एक मिनट प्लीज, सर एक मिनट प्लीज, हाँ बोलो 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 बोलो। ਹਾਲੇ ਹੈ ਕਿ 12 ਫਰਵਰੀ ਨੂੰ ਸੰਤ ਜਗਤ ਸਿੰਘ ਹੋਰਾਂ ਦਾ ਜਨਮ ਦਿਨ ਸੀ। ਉਦੋਂ ਸਾਹਿਬ ਸਿਮਰਜੀਤ ਸਿੰਘ ਮਾਨ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਹਾ ਸੀ ਭਈ ਜੇ 10 ਦਿਨ ਦੇ ਨਾ ਇਹਨਾਂ ਨੂੰ ਛੱਡਿਆ, ਕੇਸਿਸ ਨਾ ਵਾਪਸ ਲਏ, ਅਸੀਂ 10-11ਵੇਂ ਦਿਨ ਗ੍ਰਿਫਤਾਰੀਆਂ ਸ਼ੁਰੂ ਕਰਾਂਗੇ। देखो पंजाब एक बड़ी अजीब स्थिति च फसिया होया, पंजाब बहुत कंगाली दे दौर च भी फसिया होया, जिहदे विच मैं भी शामिल हां। मैं कोई किसे होर नूं अलांबा नहीं दिंदा, ਪੰਜਾਬ ਨੂੰ ਇੱਕ ਬਦਲਵੀਂ ਸਿਆਸਤ ਦੀ ਲੋੜ ਆ। ਇਸ ਕਰਕੇ ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹ ਲੋਕਾਂ ਦੇ ਜਜ਼ਬਾਤੀ ਸ਼ੋਸ਼ਣ ਦੀ ਸਿਆਸਤ ਕਰਦੀਆਂ ਨੇ। ਸਿਮਰਜੀਤ ਸਿੰਘ ਮਾਨ ਨੇ ਪੰਨੂ ਨੂੰ ਵੀ ਚੈਲੰਜ ਕੀਤਾ ਸੀ, ਗੁਰਪਤਵੰਤ ਪੰਨੂ ਨੂੰ ਵੀ, ਬਹੁਤ ਵਧੀਆ ਅੰਦੋਲਨ ਚੱਲ ਰਿਹਾ ਪੰਨੂ ਸਾਹਿਬ, ਤੁਸੀਂ ਇਹਦੇ ਵਿੱਚ ਖਲ ਨਾ ਪਾਓ, ਜਿਹੜੀ ਤੁਸੀਂ ਆਹ ਫਰੋਤੀ ਦੀ ਸਿਆਸਤ ਖੇਡ ਰਹੇ ਹੋ ਵੀ ਮੈਂ 2.5 ਕਰੋੜ ਪਾਉਂਡ ਦਊ ਜਾਂ ਪੈਸੇ ਦਊ, ਜੇ ਤੁਸੀਂ ਇਹ ਕੰਮ ਕਰਨਾ ਤਾਂ ਤੁਸੀਂ ਆਪ ਇੱਥੇ ਆਓ, ਤੁਸੀਂ ਮੂਹਰੇ ਲੱਗੋ, ਮੈਂ ਨਾਲ ਲੱਗੂ, ਆਪਾਂ ਸ਼ਹਾਦਤਾਂ ਦੇਵਾਂਗੇ। ਝੰਡੇ ਚਾੜਨ ਦੇ ਚੈਲੰਜ ਨੂੰ ਰੱਦ ਕੀਤਾ ਸੀ ਮਾਨ ਸਾਹਿਬ ਨੇ। ਦੂਜੀ ਗੱਲ, ਇਹ ਹੁਣ 22 ਦੀ ਸਿਆਸਤ ਹੋ ਰਹੀ ਆ ਪੰਜਾਬ 'ਚ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚੋਂ ਇਹਨਾਂ ਨੂੰ ਸਿਆਸਤ ਦਾ ਕੋਈ ਰਾਹ ਨਹੀਂ ਮਿਲ ਰਿਹਾ। ਇਸ ਕਰਕੇ ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਸਟੇਟ ਨੇ ਨਵੇਂ ਮਸਲੇ ਪੈਦਾ ਕੀਤੇ ਨੇ, ਉਹਨਾਂ ਨੂੰ ਜਜ਼ਬਾਤੀ ਟੋਨ ਦੇ ਕੇ ਉਹਨਾਂ ਨੂੰ ਆਪਣੀ ਸਿਆਸਤ ਦਾ ਆਧਾਰ ਬਣਾਉਣ ਲਈ ਇਹ ਸਾਰੇ ਕੋਸ਼ਿਸ਼ ਹੋ ਰਹੀਆਂ ਨੇ। ਇਹਨਾਂ ਦਾ ਪਗੜੀ ਸੰਭਾਲ ਜੱਟਾਂ ਨਾਲ ਵੀ ਸੰਬੰਧ ਨਹੀਂ, ਇਹਨਾਂ ਦਾ ਇਤਿਹਾਸ ਨਾਲ ਵੀ ਸੰਬੰਧ ਨਹੀਂ। ਇਹ ਤਾਂ ਉਹੀ ਨੇ ਇਹਨਾਂ ਨੇ ਪਹਿਲਾਂ ਸਲਾਕਪੁਰੇ ਤੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਬਰਗਾੜੀ ਕਾਂਡ ਤੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਚੰਬੇ ਸਰਬੱਤ ਖਾਲਸਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਪੰਜਾਬੀਆਂ ਨੇ ਮਨਪ੍ਰੀਤ ਚੋਂ ਇਨਕਲਾਬ ਭਾਲਿਆ, ਫਿਰ ਭਗਵੰਤ ਮਾਨ ਚੋਂ ਇਨਕਲਾਬ ਭਾਲਿਆ। ਜਦੋਂ ਅਸੀਂ ਬਾਬਾ ਗੁਰੂ ਨਾਨਕ ਦੇ ਫਲਸਫੇ ਤੋਂ ਟੁੱਟ ਜਾਵਾਂਗੇ, ਜਦੋਂ ਅਸੀਂ ਵਿਚਾਰਾਂ ਦੀ ਸਿਆਸਤ ਨਹੀਂ ਕਰਾਂਗੇ, ਜਦੋਂ ਅਸੀਂ ਬੰਦਿਆਂ ਦੇ ਬੰਦੇ ਜਾਂ ਬੰਦਿਆਂ ਦੇ ਵਿਰੋਧੀ ਬਣਨ ਦੀ ਕੋਸ਼ਿਸ਼ ਕਰਾਂਗੇ। ਇਹ ਸਾਰਾ ਸਿਸਟਮ ਹੋਇਆ ਜਿਹੜੀ ਤੁਸੀਂ ਅੱਜ ਗੱਲ ਕਹਿੰਦੇ ਹੋ ਬੜੀ ਗੰਭੀਰ ਆ। 26 ਜਨਵਰੀ ਨੂੰ ਜਿਹੜਾ ਹਮਲਾ ਕੀਤਾ ਕਿਸਾਨ ਅੰਦੋਲਨ ਤੇ, ਉਹ 26 ਜਨਵਰੀ ਨੂੰ ਜਿਹੜੀਆਂ ਘਟਨਾਵਾਂ ਹੋਈਆਂ ਨੇ ਉਹਦੇ ਆਧਾਰ ਤੇ, ਉੱਥੇ ਕੇਸਰੀ ਨਿਸ਼ਾਨ ਚਲਾਉਣ ਦੇ ਆਧਾਰ ਤੇ ਕੀਤਾ। ਕਿਸਾਨ ਅੰਦੋਲਨ ਨੇ ਉਹ ਹਮਲਾ ਪਛਾੜਤਾ, ਕਿਸਾਨ ਅੰਦੋਲਨ ਨੇ ਸਾਬਤ ਕਰਤਾ ਇਹ ਨਾ ਜੰਗ ਹਿੰਦ ਪੰਜਾਬ ਦਾ, ਨਾ ਸਿੱਖਾਂ ਦੀ ਦਿੱਲੀ ਨਾਲ ਟੱਕਰਾ, ਇਹ ਧਰਤੀ ਪੁੱਤਰਾਂ ਦੀ ਦਿੱਲੀ ਨਾਲ ਟੱਕਰਾ। ਹੁਣ ਸਿਮਰਜੀਤ ਸਿੰਘ ਮਾਨ ਜਿਹੜਾ ਜਥਾ ਭੇਜ ਰਿਹਾ ਵੀ ਉਹ ਕੇਸਰੀ ਨਿਸ਼ਾਨ ਅਸੀਂ ਲਹਿਰਾਇਆ, ਅਸੀਂ ਉਹ ਪ੍ਰਵਚਨ ਨੂੰ ਜਿੰਦਾ ਰੱਖਾਂਗੇ, ਉਹਨੂੰ ਬੁਲੰਦ ਕਰਾਂਗੇ, ਉਹ ਤੇ ਗ੍ਰਿਫਤਾਰੀਆਂ ਦਾ ਸਿਲਸਿਲਾ ਤੋੜਾਂਗੇ। ਇਹ ਬੀਜੇਪੀ ਦੇ ਹਾਰੇ ਹੋਏ ਪ੍ਰਵਚਨ ਨੂੰ ਮੁੜ ਕੇ ਜਿੰਦਾ ਕਰਨ ਦੀ ਕੋਸ਼ਿਸ਼ ਆ, ਇਦੋਂ ਵੱਧ ਕੋਈ ਗੱਲ ਨਹੀਂ। ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਮੈਂ ਕੋਸ਼ਿਸ਼ ਕਰ ਰਿਹਾ ਕਿ ਸੰਜੀਦਾ ਸਵਾਲਾਂ ਦੇ ਜਵਾਬ ਹੈ, ਜਿਹੜੇ ਸੰਜੀਦਾ ਮਿਲ ਅਤੇ ਪਗੜੀ ਸਾਹਿਬ 'ਤੇ ਕਿਹੜੀ ਪੋਲੀਟਿਕਸ ਹੋ ਰਹੀ ਹੈ, ਉਸ ਪੋਲੀਟਿਕਸ ਨੂੰ ਸਮਝਣ ਜ਼ਰੂਰਤ ਹੈ ਕੀ ਹੈ, ਉਸ ਲਹਿਰ ਨੂੰ ਸਮਝਣ ਜ਼ਰੂਰਤ ਹੈ ਕੀ ਹੈ ਜਿਹੜੀ ਚਾਚਾ ਅਜੀਤ ਸਿੰਘ ਨੇ ਲਹਿਰ ਸ਼ੁਰੂ ਕੀਤੀ ਸੀ, ਪਰ ਹੁਣ ਸਿਆਸਤ ਇਸ ਅੰਦੋਲਨ ਨੂੰ ਕਿਹੜੀ ਲਹਿਰ 'ਤੇ ਸਵਾਰ ਕਰਨਾ ਚਾਹੁੰਦੀ ਹੈ, ਅਸੀਂ ਇਹ ਸਵਾਲ ਕਰ ਰਹੇ ਹਾਂ ਅਤੇ ਵਾਪਸ ਆ ਰਹੇ ਹਾਂ। ਪਗੜੀ ਸੰਭਾਲ ਦਿਵਸ ਮੌਕੇ ਕਿਸਾਨਾਂ ਨੂੰ ਕਿਹੜੀ ਲਹਿਰ 'ਤੇ ਸਵਾਰ ਕਰਾਉਣ 'ਚ ਲੱਗੀ ਹੈ ਸਿਆਸਤ? ਕੁਸ਼ਲਪਾਲ ਜੀ, ਮਾਲੀ ਸਾਹਿਬ ਨੇ ਬਹੁਤ ਗੰਭੀਰ ਇਲਜ਼ਾਮ ਲਾਇਆ ਤੁਹਾਡੇ 'ਤੇ ਕਿ ਤੁਸੀਂ ਬੀਜੇਪੀ ਦੇ ਪ੍ਰਵਚਨਾਂ ਨੂੰ ਪੂਰ ਰਹੇ ਹੋ। ਇਸ ਤਰ੍ਹਾਂ ਜੀ, ਮੈਂ ਹੁਣ ਕਿਸੇ ਦਾ ਮੂੰਹ ਤਾਂ ਫੜ ਨਹੀਂ ਸਕਦਾ, ਜੋ ਮਰਜ਼ੀ ਕਹੀ ਜਾਣ, ਤੁਹਾਨੂੰ ਸਿੱਧਾ ਸਪਸ਼ਟ ਕਿਹਾ ਹੈਗਾ ਇਹ ਜਿਹੜਾ ਅੱਜ ਮੋਰਚਾ ਆਰੰਭਿਆ ਹੈਗਾ ਇਹ ਬੱਚਿਆਂ ਦੀ ਰਿਹਾਈ ਵਾਸਤੇ ਹੈ, ਬੱਚਿਆਂ ਦੇ ਜਿਹੜੇ ਜ਼ੁਲਮ ਹੋ ਰਹੇ ਹੈ ਉਹਦੇ ਅਗੇਂਸਟ ਫਾਈਟ ਕਰਨ ਵਾਸਤੇ ਹੈ। ਕੋਈ ਇਹਨੂੰ ਜਿਹੜਾ ਮਰਜ਼ੀ ਰੰਗ ਦੇਈ ਜਾਏ, ਤੁਹਾਨੂੰ ਮੈਂ ਬਿਲਕੁਲ ਦਿਲ ਦੀ ਗੱਲ ਦੱਸ ਰਿਹਾ, ਇਹਦੂ ਇਲਾਵਾ ਇਹਦੇ 'ਚ ਨਾ ਕੋਈ ਸਿਆਸਤ ਹੈ ਨਾ ਕੋਈ ਗੱਲ ਹੈ। ਕੱਲ੍ਹ ਵਾਪਸ ਕਰਦੇ ਨੇ ਕੇਸ, ਸਰ ਉੱਥੇ ਜਦੋਂ ਤੁਸੀਂ ਇਹ ਬੱਚਿਆਂ ਦੀ ਰਿਹਾਈ ਦੇ ਲਈ ਗੱਲ ਕਰਦੇ ਹੋ,
सर उत्थे खालिस्तान दे नारे लाउणे जरूरी सीगे जो तुसीं जत्था भेज रहे हो? नहीं जे एक गल दसो खालिस्तान दे नारे तों सारे हिंदुस्तान नूं एलर्जी क्यों? सर एलर्जी वाला मसला नहीं हैगा, एलर्जी सर गल छड़ दो, मेरी गल सुन लो सर, जरूरी सीगे जरूरी सीगे, मेरी गल सुन लो सिंह जी, हर टाइम ਜਿਹੜਾ ਹੁਣ ਮੁੱਦਾ ਹੈਗਾ ਆਪਾਂ ਲੈਟਸ ਲੈਟਸ ਟਾਕ ਆਨ ਸਰ ਮੈਂ ਮੁੱਦੇ ਤੇ ਖੜਾ ਨਾ, ਇਹ ਹੈਗਾ ਬੱਚਿਆਂ ਦੇ ਜ਼ੁਲਮ ਹੋ ਰਿਹਾ, ਸੁਣ ਲਓ ਮੈਨੂੰ ਕੰਪਲੀਟ ਕਰ ਲੈਣ ਦੋ, ਕਹਿੰਦਾ ਤੁਹਾਡੀ ਹਰ ਗੱਲ ਦਾ ਜਵਾਬ ਦੇ, ਬੋਲੋ ਬੋਲੋ, ਮੈਂ ਤੁਹਾਡਾ ਸਵਾਲ ਲੈ ਲਿਆ, ਆਈ ਐਮ ਪੇਸ਼ੈਂਟ ਟੂ ਹੈਵ ਦ ਰਿਪਲਾਈ, ਬੋਲੋ ਬੋਲੋ ਸਰ ਬੋਲੋ, ਅੱਜ ਦੀ ਤਰੀਕ ਕੋਈ ਕਿਸਾਨ ਜਥੇਬੰਦੀ ਕੋਈ ਪੋਲੀਟੀਕਲ ਪਾਰਟੀ ਕਿਸੇ ਬੰਦੇ ਨੇ ਇਹ ਜ਼ਰੂਰ ਕਹੀ ਜਾਂਦੇ ਨੇ ਦੇ ਦਿਓ ਅਸੀਂ ਲੀਗਲ ਫਾਈਟ ਕਰਾਂਗੇ, ਇਹ ਕਰਾਂਗੇ ਉਹ ਕਰਾਂਗੇ, ਗਵਰਨਮੈਂਟ ਨੂੰ ਕਨਫਰੰਟ ਕੀਤਾ ਕਿਸੇ ਨੇ ਕੁਛ ਨਹੀਂ ਕੀਤਾ ਸਰ ਇੱਕ ਮਾਨਸਾ ਤੁਹਾਡੇ ਬੰਦੇ ਬਾਹਰ ਆ ਕੇ ਸਰ ਤੁਹਾਡਾ ਵੀ ਧੰਨਵਾਦ ਕਰਦੇ ਆ ਨਾਲ ਦਿੱਲੀ ਕਮੇਟੀ ਦਾ ਵੀ ਧੰਨਵਾਦ ਕਰਦੇ ਪਏ, ਤੁਸੀਂ ਕਹਿੰਦੇ ਕਿਸੇ ਨੇ ਮਦਦ ਨਹੀਂ ਕੀਤੀ, ਕੰਮ ਕੀਤਾ ਦਿੱਲੀ ਕਮੇਟੀ ਨੇ ਕੰਮ ਕ
ਬੱਚਿਆਂ ਨੂੰ ਮਾਰ ਮਾਰ ਛੁੱਟਦੇ ਸੀ ਦਿੱਲੀ ਪੁਲਿਸ ਮੇਰੇ ਕੋਲ ਵੀਡੀਓ ਨੇ ਦੋ ਮੁੰਡਿਆਂ ਦੇ ਪੈਰਾਂ 'ਚ ਗੋਲੀਆਂ ਲੱਗੀਆਂ ਉਹਨਾਂ ਨੂੰ ਠੁੱਡਾ ਜਾਂ ਟੁੱਟ ਰਹੀ ਹੈ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ मान साहब तुसी तुहानू मेरे ते अफसोस हो सकदा सर करो जिन्ना मर्जी रज के करो सर मैनू ते एक सवाल का जवाब दे दो किसान अंदोलन जिहड़े उत्थे लोग बैठे आ संघर्ष करदे पए आ उन्होंने सर कुछ नहीं किया इहनां लई तुसी उन्होंने फेल करार दे रहे हो सर मैनू दस्सो किदन गवर्नमेंट ऑफ इंडिया नू कन्फ्रंट कीता किदन कहा इहनां नू हुण कहण लगे ने जदों सारा कुछ छड़ा ले पहिली पहले इहनां नू छड्डो तां छड्डांगे पहले दिन ते इहनां ने कहता सी इह रोक एलीमेंट ने पहले दिन ते इहनां ने कहता सी इह साडे बंदे नहीं है लक्खा बंदा बुला के लखा बंदा बुला के यार जेड़े बच्चे इतो पिंडा चो गए ने उन्होंने दिल्ली के दर्रा मैं नित दिल्ली जाना मैनू नहीं पता वो इधर भटक गए उधर भटक गए उन्होंने बात पूछी नवरीत सिंह मुंडा मरिया हरदीप सिंह डिबलवाल का केड़ा किसान यूनियन उन्होंने को बॉडी लेके गया की किया इन्होंने की किया कांग्रेस ने चलो की किया बिरूड़ी ठीक है सर ठीक है आर्गूमेंट आ गया सर बच्चे मार मार छुट्टी जाते हैं आर्गूमेंट आ गया इन्होंने पूछो किसान जथेबंदियां कह रही किसान जथेबंदियां सब नालों वड्डी दिशा भटकाउण लोगों का हाथ है मैं मालिक समझता के सारी 2022 राजनीति लैके उठा पटक हो रही है और यह पगड़ी संभालने की चिंता किसी ने नहीं है वो राज्यवाल जी ने खुद किया भाई तुसी खालिस्तान बना लो जाके तरीका बना लो एक किसान अंदोलन को खराब ना करो किसान अंदोलन को बदनाम ना करो मिस्टर मान एक मिनट प्लीज द्वाणंत अरोड़ा जी तुहानू सर द्वाणंत अरोड़ा जी सर सुन लो ना गल पूरी हो लांदे हो ए जेड़ी गल कर रहे आ 26 तारीख दी लाल किले दी घटना दी ਇਹਦਾ ਮਤਲਬ ਅਕਾਲੀ ਦਲ ਮਾਨ ਅੰਮ੍ਰਿਤਸਰ ਜਿਹੜਾ ਵਾ ਉਹ ਜਿਹੜੇ ਉੱਥੇ ਪੁਲਿਸ ਕਰਮਚਾਰੀਆਂ ਤੇ ਹਿੰਸਾ ਹੋਈ ਉਹਨਾਂ ਦੇ ਪੱਥਰ ਭੱਜ ਕੀਤੀ ਗਈ ਔਰ ਇੱਕ ਇੱਕ ਐਸਐਚਓ ਦੇ ਉੱਪਰ ਤਲਵਾਰ ਚਲਾਈ ਗਈ ਇਹ ਉਹਨੂੰ ਜਾਇਜ਼ ਸਮਝਦੇ ਆ ਸਰ ਦਵਾਨੰਤ ਅਰੋੜਾ ਜੀ ਸਰ ਤੁਹਾਨੂੰ ਖਾਲਿਸਤਾਨ ਦਾ ਸਵਾਲ ਤਾਂ ਉਹਨਾਂ ਦਾ ਪਸੰਦ ਆ ਗਿਆ ਸੁਣ ਵੀ ਗਿਆ ਦਵਾਨੰਤ ਅਰੋੜਾ ਜੀ ਜਿਹੜੇ ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਦੇਸ਼ ਦੇ ਨੌਜਵਾਨਾਂ ਤੇ ਦਿੱਲੀ ਪੁਲਿਸ ਕਹਿ ਢਾ ਰਹੀ ਹੈ ਜਿਹੜੀ ਅੰਦਰ ਡੱਕਿਆ ਹੋਇਆ ਉਹਨਾਂ ਨੂੰ ਉਹਨਾਂ ਤੁਸੀਂ ਇੱਕ ਸ਼ਬਦ ਵੀ ਨਹੀਂ ਬੋਲਦੇ ਪਏ ਕਿਉਂ ਨਹੀਂ ਬੋਲਦੇ ਪਏ ਦਵਾਨੰਤ ਅਰੋੜਾ ਜੀ ਪੁਲਿਸ ਕਰਮੀਆਂ ਦੇ ਉੱਤੇ ਜ਼ਖਮੀ ਹੋਏ 400 ਪੁਲਿਸ ਕਰਮਚਾਰੀਆਂ ਤੇ ਹਮਲਾ ਹੋਇਆ
ਉਹਦੀ ਵੀ ਇਹਨਾਂ ਕੋਲੋਂ ਪਤਾ ਕਰਵਾ ਲਓ। ਕੇਪੀ ਸਿੰਘ ਜੀ ਤੁਹਾਨੂੰ ਵੀ ਪ੍ਰਸ਼ਨ ਪੁੱਛਣਾ ਚਾਹੀਦਾ ਸੀ ਉਹਨਾਂ ਬਾਰੇ, ਜਿਹੜੀ 26 ਤਰੀਕ ਨੂੰ ਜਿਹੜੇ 400 ਪੁਲਿਸ ਕਰਮੀ ਜਿਹੜੇ ਹੈ ਉਹਨਾਂ ਤੇ ਹਮਲਾ ਕੀਤਾ ਗਿਆ, ਉਹਦੀ ਬਾਹ ਕੱਟੀ ਗਈ, ਉਹਨਾਂ ਤੇ ਤਲਵਾਰ ਨਾਲ ਹਮਲਾ ਹੋਇਆ। सरकार दी हिम्मत है और साडी पुलिस फोर्स दी जिहड़ी आ संयम है, उहनां दा धैर्य जिहड़ा है, जो नौजवान फड़े आ ਉਹਨਾਂ ਲਈ ਜੋ ਵੀ ਬੰਦਾ ਪੈਰਵਾਈ ਕਰਦਾ ਐਸ ਬੀਇੰਗ ਐਸ ਏ ਪੰਜਾਬੀ ਸਭ ਪਾਰਟੀਆਂ ਦਾ ਹੱਕ ਬਣਦਾ ਕਿਉਂਕਿ ਪੰਜਾਬ ਦੇ ਧੀ ਪੁੱਤ ਆ। ਬਾਕੀ ਮਾਨ ਸਾਹਿਬ ਆਈ ਵਾਂਟ ਟੂ ਕਲੀਅਰ ਯੂ ਵਨ ਥਿੰਗ ਕਿ ਸਭ ਤੋਂ ਪਹਿਲੀ ਜਿਹੜੀ ਵਿੱਚ ਜੇਲ੍ਹ ਦੇ ਬੰਦਿਆਂ ਦੇ ਲਿਸਟ ਆਈ ਸੀ 135 ਬੰਦਿਆਂ ਦੀ, ਉਹ ਕਾਂਗਰਸ ਪਾਰਟੀ ਦੇ ਨਵੇਂ ਮਨੀਸ਼ ਤਿਵਾੜੀ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਹੋਮ ਮਿਨਿਸਟਰ ਨੂੰ ਮਿਲੇ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਮਿਲੇ, ਉਦੋਂ ਬਾਅਦ ਚ ਉਹਨਾਂ ਨੇ ਉਹ ਲਿਸਟ ਰਿਲੀਜ਼ ਕੀਤੀ। ਫਿਰ ਪੰਜਾਬ ਸਰਕਾਰ ਵੱਲੋਂ ਆਪਦਾ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਲਿਸਟ ਪਾ ਕੇ, ਉਹਦੇ ਵਿੱਚ ਹੁਣ ਇਹ ਨਹੀਂ ਕਿ ਮੈਂ ਗੱਲਾਂ ਸੁਣੀਆਂ ਸੁਣਾਈਆਂ ਕਰਦਾ ਨਾ, ਸਭ ਤੋਂ ਪਹਿਲਾਂ ਜਦੋਂ ਮੈਂ ਉੱਥੇ ਕੇਪੀ ਸਾਹਿਬ ਨੂੰ ਪਤਾ ਉਸ ਧਰਨੇ ਦੇ ਵਿੱਚ ਮੈਂ ਆਪਦੇ ਪਰਿਵਾਰ ਦੇ ਨਾਲ ਸ਼ਾਮਲ ਸੀ, 26 ਤਰੀਕ ਤੋਂ ਬਾਅਦ ਤਿੱਕਰ ਵੀ ਸੀ, 26 ਤਰੀਕ ਵਾਲੇ ਦਿਨ ਵੀ ਸੀਗਾ, ਉੱਥੇ ਜਾ ਕੇ ਜਦੋਂ ਬੱਚਿਆਂ ਨੂੰ ਚੁੱਕਣ ਦੀਆਂ ਗੱਲਾਂ ਹੋਈਆਂ ਮੈਂ ਖੁਦ ਨੇ ਗੱਲ ਕੀਤੀ ਸਾਡੇ ਮੰਤਰੀ ਸਾਹਿਬ ਨਾਲ, ਉਹਨਾਂ ਨੇ ਕੈਪਟਨ ਸਾਹਿਬ ਨਾਲ ਗੱਲ ਕੀਤੀ, ਉਸ ਤੋਂ ਬਾਅਦ ਉਸੇ ਰਾਤ ਮੈਂ ਧੰਨਵਾਦ ਦੀ ਕੈਪਟਨ ਅਮਰਿੰਦਰ ਸਿੰਘ ਦਾ ਜਿਨ੍ਹਾਂ ਨੇ ਮਨੀਸ਼ ਤਿਵਾੜੀ ਤੇ ਸੁਖਜਿੰਦਰ ਰੰਧਾਵਾ ਨੂੰ ਉੱਥੇ ਭੇਜਿਆ। ਫਿਰ ਉਸ ਤੋਂ ਬਾਅਦ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਦੂਲੋਂ ਜਾ ਕੇ ਆਏ। ਐਫਰਟਸ ਦੀ ਗੱਲ ਨਾ ਕਰੋ ਕਿ ਕਿਸੇ ਨੇ, ਠੀਕ ਹੈ ਠੀਕ ਹੈ ਰਾਣਾ ਬਜੀ ਚੱਲ ਠੀਕ ਹੈ, ਐਫਰਟਸ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤਾ, ਠੀਕ ਠੀਕ ਐਫਰਟ ਆਮ ਆਦਮੀ ਵੀ ਕਰ ਰਹੀ ਆ, ਠੀਕ ਠੀਕ ਇਦਾਂ ਦੀ ਗੱਲ ਨਾ ਕਰੋ ਕਿ ਤੁਸੀਂ ਕ੍ਰੈਡਿਟ ਵਾਰ ਚ ਪਈ ਜਾਂਦੇ ਹੋ, ਕਿਉਂਕਿ ਹੋਰ ਤਾਂ ਕਿਸੇ ਨੇ ਕੰਮ ਹੀ ਨਹੀਂ ਕੀਤਾ, ਕਿਸੇ ਨੂੰ ਕੋਈ ਯਾਦ ਹੀ ਨਹੀਂ ਆਇਆ। ਠੀਕ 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 ਹਾਂ ਮਿਸਟਰ ਮਾਨ ਬੋਲੋ ਫਟਾਫਟ। ਦੋ ਤਿੰਨ ਗੱਲਾਂ ਕਲੈਰੀਫਾਈ ਕਰਨੀਆਂ ਚਾਹਣਾ ਇੱਥੇ। ਅਸੀਂ ਐਜ਼ ਅ ਪਾਰਟੀ ਜਦੋਂ ਦਾ ਸਪਟੈਂਬਰ ਤੋਂ ਇਹ ਅੰਦੋਲਨ ਸ਼ੁਰੂ ਹੋਇਆ ਪੰਜਾਬ ਤੋਂ, ਅਸੀਂ ਐਜ਼ ਅ ਪਾਰਟੀ ਬਿਲਕੁਲ ਬਿਆਨ ਨਹੀਂ ਦਿੱਤਾ, ਕੋਈ ਬਿਆਨ ਨਹੀਂ ਦਿੱਤਾ, ਕਿਸੇ ਗੱਲ 'ਚ ਨਹੀਂ ਆ, ਠੀਕ ਹੈ, ਆਪਣਾ ਇਹਨਾਂ ਦੇ ਨਾਲ ਲੱਗੇ ਰਹੇ ਆ ਜਿੰਨਾ ਕਰਦੇ ਰਹੇ, ਬਟ ਐਜ਼ ਅ ਐਂਟੀਟੀ ਨਾ ਅਸੀਂ ਅਲੱਗ ਕੀਤਾ ਕੁਛ। ਮੈਨੂੰ ਕੰਪਲੀਟ ਕਰ ਲੈਂਦੇ ਸਰ ਫਟਾਫਟ ਪਲੀਜ਼, ਮੈਂ ਬ੍ਰੇਕ ਲੈਣੀ ਸਰ, ਫਟਾਫਟ ਕਰ ਲਓ ਪਲੀਜ਼। ਹਾਂ, ਸੋ ਕਿਸੇ ਕੋਈ ਕੰਸਲਟੇਸ਼ਨ ਨਹੀਂ ਕੀਤੀ, ਇਹਨਾਂ ਨਾਲ ਕੋਈ ਅਲੱਗ ਨਹੀਂ ਚੱਲੇ। ਜਦੋਂ ਪੰਨੂ ਇਹਨਾਂ ਨੂੰ ਕਹਿੰਦਾ ਸੀ ਝੰਡਾ ਚੜਾ ਦਿਓ ਪੈਸੇ ਦੇ ਦਿਓ, ਤੁਹਾਡੇ ਸਾਹਮਣੇ ਪ੍ਰਧਾਨ ਸਾਹਿਬ ਤਾਂ ਚਰਨਜੀਤ ਸਿੰਘ ਮਾਨ ਰੱਖਦੇ ਸੀ ਵੀ ਇਹ ਕੰਮ ਨਾ ਕਰੋ, ਪੈਸਿਆਂ ਦੇ ਪਿੱਛੇ ਨਾ ਕਰਾਓ, ਬੱਚਿਆਂ ਨੂੰ ਖਰਾਬ ਨਾ ਕਰੋ, ਅਸੀਂ ਰੋਕਿਆ ਕੁਛ ਨਹੀਂ ਕੀਤਾ। ਬਟ ਹੁਣ ਜਦੋਂ 26 ਜਨਵਰੀ ਤੋਂ ਬਾਅਦ ਤਸ਼ੱਦਦ ਇੰਨਾ ਵੱਧ ਗਿਆ, ਫਿਰ ਅਸੀਂ ਐਜ਼ ਅ ਪੋਲੀਟੀਕਲ ਐਂਟੀਟੀ ਇਸ ਕੰਫਰੋਂਟੇਸ਼ਨ 'ਚ ਆਏ ਹਾਂ। ਸੈਕਿੰਡਲੀ, ਮੈਂ ਚਾਲ ਸਾਹਿਬ ਮੈਂ ਇਹ ਨਹੀਂ ਕਿਹਾ ਤੁਸੀਂ ਐਫਰਟ ਨਹੀਂ ਕੀਤੀ ਜਾਂ ਬਾਦਲ ਦਾ ਨੇ ਐਫਰਟ ਨਹੀਂ ਕੀਤੀ, ਆਮ ਆਦਮੀ ਨੇ, ਮੈਂ ਕਿਹਾ ਕੰਫਰੋਂਟੇਸ਼ਨ ਅਸੀਂ ਹੁਣ ਐਫਰਟ ਜਿੰਨਿਆਂ ਨੇ ਕਰਨੀ ਕਰ ਲਈ, ਅਸੀਂ ਹੁਣ ਇੰਡੀਅਨ ਸਟੇਟ ਨਾਲ ਜੇ ਨਹੀਂ ਹਟਣਗੇ ਅਸੀਂ ਕੰਫਰੋਂਟੇਸ਼ਨ ਪੀਸਫੁਲ ਕੰਫਰੋਂਟੇਸ਼ਨ ਤੇ ਆ ਗਏ। ਮਾਨ ਸਾਹਿਬ ਮੈਨੂੰ ਇੱਕ ਸਵਾਲ ਦਾ ਜਵਾਬ, ਮਾਨ ਸਾਹਿਬ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਮਾਨ ਸਾਹਿਬ ਤੁਹਾਡੀ ਪਾਰਟੀ ਮੰਨਦੀ ਪਈ ਹੈ ਕਿ ਪੈਸਿਆਂ ਲਈ ਝੰਡਾ ਚੜਾਇਆ ਗਿਆ ਉੱਥੇ, ਤੁਹਾਡੀ ਪਾਰਟੀ ਮੰਨਦੀ ਪਈ ਹੈ? ਨਹੀਂ, ਪੰਨੂ ਕਹਿੰਦਾ ਸੀ, ਉਹ ਪੰਨੂ ਨੂੰ ਹਮੇਸ਼ਾ ਮਨਾ ਕਰਦੇ ਨੇ ਇਹ ਕੰਮ ਨਾ ਕਰ, ਇੱਥੇ ਆ ਕੇ ਲੜ, ਉੱਥੋਂ ਬੈਠ ਕੇ ਨਾ ਬੋਲੀ ਜਾ ਸਕਦਾ ਮਾਹੌਲ ਨਾ ਖਰਾਬ। ਠੀਕ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਅਸੀਂ ਆਖਰੀ ਹਿੱਸੇ ਵਿੱਚ ਆਵਾਂਗੇ। ਕ੍ਰੈਡਿਟ ਲਈ ਹੁਣ ਝੰਡੇ ਚੜਾਉਣ ਵਾਲੀ ਗੱਲ ਹੋ ਰਹੀ ਹੈ, ਕ੍ਰੈਡਿਟ ਵਾਰ ਸ਼ੁਰੂ ਹੋ ਚੁੱਕੀ ਹੈ, ਕਿਸਾਨਾਂ ਨੂੰ ਜਿਹੜੇ ਕਿਸਾਨ ਆਗੂ ਹੈ, ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ, ਉਸ ਕ੍ਰੈਡਿਟ ਵਾਰ ਦੇ ਵਿਚਾਲੇ ਕਿਤੇ ਮਨਫੀ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਉਹਨਾਂ ਨੂੰ, ਕਿਸਾਨ ਆਗੂਆਂ ਨੂੰ? ਸਵਾਲ ਇਹ ਵੀ ਬੜਾ ਮਹੱਤਵਪੂਰਨ ਹੈ। ਸਿਆਸਤ ਆ ਜਿਹੜੀ ਉਸ ਟਰੈਕ 'ਤੇ ਤਾਂ ਨਹੀਂ ਖੜੀ ਜਿੱਥੇ ਸਿਰਫ ਉਹਨਾਂ ਨੂੰ ਸਿਰਫ ਚੋਣਾਂ ਦੇਖਦੀਆਂ, ਵੋਟਾਂ ਦੇਖਦੀਆਂ, ਅਤੇ ਪਕੜੀ ਸਾਂਭਣ ਵਾਲੀ ਜਿਹੜੀ ਪੋਲੀਟਿਕਸ ਹੈ ਉਸ 'ਤੇ ਸਵਾਰ ਦੇਖਦੇ ਹਾਂ। ਅਸੀਂ ਸਵਾਲ ਇੱਕੋ ਹੀ ਕਰ ਰਹੇ ਹਾਂ, ਕਿਸਾਨਾਂ ਨੂੰ ਕਿਹੜੀ ਲਹਿਰ 'ਤੇ ਸਵਾਰ ਕਰਾਉਣ 'ਚ ਲੱਗੀ ਹੈ ਸਿਆਸਤ? ਵਾਪਸ ਆ ਕੇ ਫਿਰ ਪੁੱਛੂੰਗਾ। ਪਗੜੀ ਸੰਭਾਲ ਦਿਵਸ ਮੌਕੇ ਕਿਸਾਨਾਂ ਨੂੰ ਕਿਹੜੀ ਲਹਿਰ 'ਤੇ ਸਵਾਰ ਕਰਾਉਣ 'ਚ ਲੱਗੀ ਸਿਆਸਤ? ਮਾਲੀ ਸਾਹਿਬ, ਇਹ ਕ੍ਰੈਡਿਟ ਵਾਰ ਸ਼ੁਰੂ ਹੋ ਚੁੱਕੀ ਹੈ ਹੁਣ ਸਿਰਫ, ਜਾਂ ਤੁਹਾਨੂੰ ਕੁਝ ਹੋਰ ਲੱਗਦਾ ਪਿਆ? ਤੁਸੀਂ ਪਹਿਲਾਂ 2022 ਵਾਲਾ ਸ਼ਬਦ ਵਰਤਿਆ ਮਿਸਟਰ ਮਾਲੀ, ਅਤੇ ਹੁਣ ਜਿਹੜੇ ਤਰੀਕੇ ਨਾਲ ਇਹ ਤਿੰਨੇ ਪਾਰਟੀਆਂ ਦੇ ਨੁਮਾਇੰਦੇ ਗੱਲ ਕਰਦੇ ਪਏ ਆ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੇ ਅਸੀਂ ਲੈ ਲਈਏ, ਉਹ ਕਹਿ ਰਿਹਾ ਕਿ ਅਸੀਂ ਨੌਜਵਾਨਾਂ ਦੀ ਰਿਹਾਈ ਦੇ ਲਈ ਕਦਮ ਚੁੱਕ ਰਹੇ ਹਾਂ।
मिस्टर मां ने कह रहे हैं कन्फ्रंटेशन करनी पैनी इंडियन स्टेट नाल, सर इहदा मतलब की है माली साहब? केपी जी गल है आ, भारतीय स्टेट की हमेशा यह नीति रही आ भी जो भी कोई अंदोलन चलता उहदे दौरान पहली गल मुद्दा पैदा करो, वह पैदा करते ने उन्होंने उभारो, उन्होंने मूहरे लेके आओ ता कि जिहड़ा बुनियादी मसला अंदोलन का वह तो ध्यान भटके। ये जिहड़ियां सारियां सियासी पार्टियां ने यह उस लाइन ते चल रही ने, अज इन्हां खातर खेती कानून कोई गल नहीं, अज इन्हां खातर MSP ते कानून बने कोई गल नहीं, ये कहने जी साढ़े लिए सब तो वड्डा सब तो अहम मुद्दा यह आ जो तशद्दुद हो रहा उहनूं असीं रोक लाउणी है। संयुक्त मोर्चे ने ठीक आ ਇਹ ਤਾਂ ਵਿਹਲੇ ਸੀ ਨਾ ਜੀ, ਇਹ ਤਾਂ ਉੱਦੀ ਕਹਿੰਦੇ ਸੀ ਜ਼ਿੰਮੇਵਾਰੀ ਲੈ ਲਓ 26 ਵਾਲੀ ਦੀ, ਕਹਿ ਦਿਓ ਸਾਡੇ ਬਾਗੀ ਪੁੱਤ ਸੀ, ਜੇ ਤੁਸੀਂ ਨਾ ਰੋਕਿਆ ਅਸੀਂ ਤੂੰ ਗਾਹਾਂ ਵੀ ਕਰਾਂਗੇ, ਕਿਉਂਕਿ ਇਹਨਾਂ ਦਾ ਪ੍ਰਵਚਨ ਹੋ ਰਿਹਾ ਅੰਦੋਲਨ ਦਾ ਕਨਫਰੰਟੇਸ਼ਨ ਦਾ। ਕਨਫਰੰਟੇਸ਼ਨ ਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਖਾਲਿਸਤਾਨ ਦਾ ਮੁੱਦਾ ਭਾਰ ਦਿਓ ਇਹਦੇ ਨਾਲ ਕਨਫਰੰਟੇਸ਼ਨ ਆ, ਕਨਫਰੰਟੇਸ਼ਨ ਦਾ ਮਤਲਬ ਆ ਤੁਸੀਂ ਵਿਚਾਰਾਂ ਦੀ ਜੰਗ 'ਚ ਉਹਨਾਂ ਦੇ ਵਿਚਾਰਾਂ ਨੂੰ ਰੱਦ ਕਰਨ ਦੀ ਪਹੁੰਚ ਬਣਾਓ। ਸੋ ਇਸ ਕਰਕੇ ਇਹ ਜਿਹੜੀ ਸਾਰੀ ਪੋਲੀਟਿਕਸ ਹੋ ਰਹੀ ਆ ਇਸ ਅੰਦੋਲਨ ਨੂੰ ਲਿਹੋ ਲਾਉਣ ਲਈ, ਉਹਨਾਂ ਦੇ ਮੁੱਦਿਆਂ ਨੂੰ ਪਾਸੇ ਕਰਨ ਲਈ ਇਹ ਪੋਲੀਟਿਕਸ ਹੋ ਰਹੀ ਆ। ਸਾਰੀ ਦੁਨੀਆ ਜਾਣਦੀ ਆ, ਜੱਗ ਜਾਣਦਾ ਕਿ ਪਹਿਲੇ 2 ਦਿਨ ਮੋਰਚੇ ਨੂੰ ਤਬਾਹ ਕਰਨ ਦੀ ਸੀ ਸਾਰੀ ਸਕੀਮ। ਤੁਸੀਂ ਇਹ ਦੇਖੋ ਹਰਿਆਣੇ 'ਚ ਟੋਲ ਟੈਕਸ ਆ ਜਿਹੜੇ ਚਾਲੂ ਕਰਤੇ, 2 ਮੋਰਚੇ ਹਟਾ ਤੇ, ਹਰਿਆਣੇ 'ਚ ਗੁਰਦੁਆਰੇ ਵਾਲਿਆਂ ਨੂੰ ਕਹਿਤਾ ਚੌਕਸ ਹੋ ਜਾਓ, ਸਿੱਖਾਂ ਦੇ ਖਿਲਾਫ਼ ਮਾਹੌਲ ਛੇੜਤਾ, ਹਰਿਆਣੇ ਦੇ ਲੋਕ ਜਿਹੜੇ ਮੁੜ ਰਹੇ ਸੀ ਉਹਨਾਂ ਤੋਂ ਝੰਡੇ ਖੋਣ ਲੱਗ ਗਏ ਸੀ। ਤੁਸੀਂ ਇਹੀ ਕੰਮ ਕਰ ਰਹੇ ਸੀ ਜਿਹੜਾ ਤੁਸੀਂ 84 ਤੋਂ ਉਸ ਮੌਕੇ ਕੀਤਾ ਸੀ, ਤੁਸੀਂ ਤਾਂ ਕਹਿੰਦੇ ਸੀ ਕਿਸਾਨ ਅੰਦੋਲਨ ਆ। ਸੋ ਇਸ ਕਰਕੇ ਜਿਹੜਾ ਉਹ ਪ੍ਰਵਚਨ ਸੀ ਨਾ ਜੀ ਉਹ ਇੱਕ ਵਾਰ ਹਾਰ ਗਿਆ, ਹੁਣ ਉਹ ਪ੍ਰਵਚਨ ਨੂੰ ਮੁੜ ਜੀਵਿਤ ਕਰਨ ਦਾ ਏਜੰਡਾ ਸਿਮਰਨਜੀਤ ਸਿੰਘ ਮਾਨ ਨੇ ਚੁੱਕਿਆ। ਲੱਖੇ ਸਿਧਾਣੇ ਦੀ ਰੈਲੀ ਇਹ ਆ ਜਿਹਦੇ ਵਿੱਚ ਤੁਸੀਂ ਕੀ ਮੈਨੂੰ ਇਹ ਦੱਸੋ ਜੀ, 1992 ਤੋਂ ਬਾਅਦ ਹਜ਼ਾਰਾਂ ਝੂਠੇ ਪੁਲਿਸ ਮੁਕਾਬਲੇ ਪੰਜਾਬ 'ਚ ਹੋਏ ਨੇ, ਹਜ਼ਾਰਾਂ ਪਰਿਵਾਰ ਉੱਜੜੇ ਨੇ, ਸੈਂਕੜੇ ਲੋਕ ਜੇਲ੍ਹਾਂ 'ਚ ਬੈਠੇ ਨੇ, ਉਹ ਸਜ਼ਾ ਪੂਰੀਆਂ ਕਰਕੇ ਉੱਥੇ ਖੜੇ ਨੇ, ਪੀਪਲ ਕਮਿਸ਼ਨ ਬਣਿਆ। ਇਹਨਾਂ ਲੋਕਾਂ ਨੇ ਕੀ ਉਹਨਾਂ ਖਾਤਰ ਜਦੋਂ ਸਟੇਟ ਨਾਲ ਟਕਰਾ ਸੀ ਇਹ ਉੱਥੇ ਆਏ ਉਹਦੀ ਖਾਤਰ ਕੁਛ ਕੀਤਾ? ਜਿੱਥੇ ਜਜ਼ਬਾਤੀ ਮਸਲਾ ਆਉਂਦਾ ਉਹਨੂੰ ਚੱਕ ਕੇ ਕਹਿੰਦੇ ਨੇ ਸਾਡੇ ਲਈ ਤਾਂ ਇਹੀ ਮਸਲਾ। ਠੀਕ ਹੈ ਮਾਲੀ ਸਾਹਿਬ, ਵਾਪਸ ਮੈਂ ਕਹਿੰਦਾ ਮੇਰੀ ਗੱਲ ਸੁਣ ਕੇ ਭਾਈ ਇੱਕ ਮਿੰਟ। ਹਾਂਜੀ, ਅੰਦੋਲਨ ਦੌਰਾਨ ਗ੍ਰਿਫਤਾਰੀਆਂ ਹੁੰਦੀਆਂ ਨੇ, ਅੰਦੋਲਨ ਦੌਰਾਨ ਜੇਲ੍ਹਾਂ 'ਚ ਵੀ ਜਾਣਾ ਪੈਂਦਾ, ਅਕਾਲੀਆਂ ਦਾ ਕਿੱਡਾ ਵੱਡਾ ਇਤਿਹਾਸ ਆ। ਅੱਜ ਇਹ ਕਹਿੰਦੇ ਨੇ 122 ਬੰਦੇ ਫੜੇ ਗਏ ਨੇ, 50 ਦੀ ਜ਼ਮਾਨਤ ਹੋ ਗਈ, ਸੈਸ਼ਨ ਕੋਰਟ ਨੇ ਰੋਕ ਲਾਤੀ ਵੀ ਦਿੱਲੀ ਪੁਲਿਸ ਕਿਸੇ ਨੂੰ ਨੋਟਿਸ ਨਹੀਂ ਜਾਰੀ ਕਰ ਸਕਦੀ। ਠੀਕ ਆ, ਦਿੱਲੀ ਕਮੇਟੀ ਨੇ ਵੀ ਕੰਮ ਕੀਤਾ, ਮੋਰਚੇ ਨੇ ਵੀ ਕੰਮ ਕੀਤਾ, ਲੱਖਾਂ ਰੁਪਏ ਉਹਨਾਂ ਖਾਤਰ ਉਹ ਖਰਚ ਰਹੇ ਨੇ, ਤੇ ਕਿਹਾ ਦਿੱਲੀ ਪੁਲਿਸ ਨੇ ਜਿੱਡਾ ਜ਼ੁਲਮ ਕੀਤਾ, ਜਿੰਨਾ ਨੁਕਸਾਨ ਕੀਤਾ ਟਰੈਕਟਰਾਂ ਦਾ, ਸਾਰਿਆਂ ਦੀ ਭਰਪਾਈ ਅਸੀਂ ਕਰਾਂਗੇ। ਤੇ ਉਹ ਜਿਹੜੀ ਗੱਲ ਆ ਇਸ ਗੱਲ ਨੂੰ ਨਕਾਰਨ ਤੇ ਲੱਗੇ ਹੋਏ ਨੇ, ਉਹਨਾਂ ਨੇ ਤਾਂ ਐਂ ਕਹਿਤਾ ਸੀ ਜੀ, ਉਹਨਾਂ ਨੇ ਐਂ ਕਹਿਤਾ ਸੀ ਜਦੋਂ ਮੋਰਚਾ ਉਖੜ ਰਿਹਾ ਸੀ ਉਦੋਂ ਉਹਨਾਂ ਨੇ ਜੋ ਗੱਲਾਂ ਕਹੀਆਂ ਸਹੀ ਕਹੀਆਂ ਲਾਲ ਕਿਲੇ ਵਾਲਿਆਂ ਨਾਲ। ਸਾਡੇ ਜਦੋਂ ਤੁਸੀਂ ਲੀਡਰਸ਼ਿਪ ਨੂੰ ਰੱਦ ਕਰਕੇ ਜਾਂਦੇ ਹੋ, ਫੈਸਲੇ ਨੂੰ ਰੱਦ ਕਰਕੇ ਜਾਂਦੇ ਹੋ, ਰੂਟ ਨੂੰ ਰੱਦ ਕਰਕੇ ਜਾਂਦੇ ਹੋ, ਤੇ ਅੱਜ ਉਹਦੀ ਜ਼ਿੰਮੇਵਾਰੀ ਕੌਣ ਲਓ? ਠੀਕ ਠੀਕ ਹੈ ਸਰ, ਸੰਯੁਕਤ ਮੋਰਚੇ ਤੇ ਸਰ। ਠੀਕ ਹੈ ਸਰ, ਠੀਕ ਹੈ ਸਰ। ਮੇਰੇ ਕਹਿਣ ਦਾ ਮਤਲਬ ਇਹ ਹੈ ਇਲਜ਼ਾਮਬਾਜ਼ੀ ਦੀ ਥਾਂ ਸਾਨੂੰ ਗੰਭੀਰਤਾ ਨਾਲ ਇਹਨਾਂ ਮਾਮਲਿਆਂ ਬਾਰੇ ਸੋਚਣਾ ਚਾਹੀਦਾ। ਠੀਕ ਹੈ ਮਿਸਟਰ ਮਾਨ, ਇੱਕ ਮਿੰਟ ਆ ਰਿਹਾ। ਰਾਣਾ ਬਲਜੀਤ ਚਹਿਲ, ਜਿਹੜਾ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸ਼ੁਰੂ ਕੀਤਾ, 5 ਮੈਂਬਰੀ ਉੱਥੇ ਜੱਥਾ ਜਾਊਗਾ, ਗ੍ਰਿਫਤਾਰੀਆਂ ਦਊਗਾ, ਪਾਰਲੀਮੈਂਟ ਦੇ ਬਾਹਰ ਬੈਠੂਗਾ, ਤੁਸੀਂ ਸਪੋਰਟ ਕਰਦੇ ਹੋ ਸਰ? ਕਾਂਗਰਸ ਸਪੋਰਟ ਕਰਦੀ ਹੈ? ਮੈਂ ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ, ਜਿੱਦਾਂ ਦੁਬਾਰਾ ਮਾਹੌਲ ਨੂੰ ਸਿਰਜਿਆ ਜਾ ਰਿਹਾ ਉਹੀ ਜਿੱਦਾਂ ਮਾਲੀ ਸਾਹਿਬ ਨੇ ਗੱਲ ਕੀਤੀ ਹੈ ਕਿ ਸਾਰੀਆਂ ਪਾਰਟੀਆਂ ਜਾਂ ਕੋਈ ਵੀ, ਚਲੋ ਜੋ ਇੰਸੀਡੈਂਟ ਹੋਇਆ 26 ਤਰੀਕ ਨੂੰ ਬਹੁਤ ਮਾੜਾ ਹੋਇਆ, ਪਰ ਉਹਨੂੰ ਇੱਕ ਕੋਰਲੇਟ ਕਰਕੇ ਜਿਵੇਂ ਖਾਲਿਸਤਾਨ ਦਾ ਮੁੱਦਾ ਬਣਾਇਆ ਗਿਆ ਸੀ BJP ਵੱਲੋਂ ਕਿ ਜੀ ਏਦਾਂ ਦੇ ਐਲੀਮੈਂਟਸ ਉਹਨਾਂ ਨੇ ਆਹ ਕਰਤਾ ਜਿਉਂ ਕਰਤਾ, ਉਸ ਚੀਜ਼ ਨੂੰ ਸਾਰਾ ਸੰਯੁਕਤ ਮੋਰਚਾ ਜਾਂ ਹੋਰ ਪਾਰਟੀਆਂ ਨੇ ਰੱਦ ਕੀਤਾ ਵੀ ਏਦਾਂ ਦੀ ਕੋਈ ਗੱਲ ਨਹੀਂ ਸੀ, ਪੁਲਿਸ ਨੇ ਰੂਟ ਡਾਇਵਰਟ ਕੀਤਾ ਉਹਦੇ ਕਰਕੇ ਵਹਾ ਦੇ ਚਾਹੇ ਨੌਜਵਾਨਾਂ ਨੇ ਕਰਤਾ। ਤੇ ਦੀਪ ਸਿੱਧੂ ਦੀ ਗੱਲ ਸੀ ਵੀ ਉਹ BJP ਵੱਲੋਂ ਪ੍ਰੋਜੈਕਟ ਕੀਤਾ ਸੀ, ਕਿਤੇ ਨਾ ਕਿਤੇ ਅੱਜ ਉੱਥੇ ਫੇਰ ਖਾਲਿਸਤਾਨ ਦੇ ਨਾਰੇ ਲਾ ਕੇ ਤੁਰਨਾ ਜਾਂ ਉੱਥੇ ਜਾ ਕੇ ਫੇਰ ਮੈਨੂੰ ਏਦਾਂ ਦਾ ਹੈਗਾ ਵੀ ਚਲੋ ਇਹਨਾਂ ਦੇ ਖੂਨ ਦੇ ਵਿੱਚ ਹੈਗਾ ਖਾਲਿਸਤਾਨ ਤੇ ਇਹਨਾਂ ਨੇ ਜਾ ਕੇ ਫੇਰ ਵੀ ਪਰਨਾ। ਜਿੱਦੋਂ ਜਿੱਦੋਂ ਤੁਸੀਂ ਕਾਂਗਰਸ ਪਾਰਟੀ ਦੀ ਗੱਲ ਕਰਦੇ ਆ, ਅਸੀਂ ਸੈਕੂਲਰਿਜ਼ਮ ਦੀ ਗੱਲ ਕਰਦੇ ਆ ਹਮੇਸ਼ਾ। ਕੈਪਟਨ ਅਮਰਿੰਦਰ ਸਿੰਘ ਨੇ ਜੋ ਫਰਜ਼ ਨਿਭਾਇਆ ਮਾਲੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕੋਈ ਕ੍ਰੈਡਿਟ ਦੀ ਗੱਲ ਨਹੀਂ ਸੀ, ਐਜ਼ ਅ ਚੀਫ ਮਿਨਿਸਟਰ ਉਹਨਾਂ ਨੇ ਆਪਦਾ ਫਰਜ਼ ਨਿਭਾਇਆ ਵੀ ਪੰਜਾਬ ਦੇ ਜੋ ਨੌਜਵਾਨ ਬੱਚੇ ਸੀ
ਉਹਨਾਂ ਦੀ ਰਿਹਾਈ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਪਰ ਅਸੀਂ ਬਿਲਕੁਲ ਇਸ ਚੀਜ਼ ਦੇ ਨਾਲ ਨਹੀਂ ਜੋ ਇਹ ਨਾਰੇ ਲਾ ਰਹੇ ਆ ਜਾਂ ਇਹ ਗੱਲਾਂ ਕਰ ਰਹੇ ਆ ਹਾਂ ਹਾਂ ਦਵਾਨੰਦ ਅਰੋੜਾ ਲਾਸਟ ਕਮੈਂਟ ਮੈਂ ਆ ਰਿਹਾ ਮਿਸਟਰ ਮਾਨ ਇੱਕ ਮਿੰਟ ਕਿ ਰਾਣਾ ਬਲਜੀਤ ਜੀ ਕਹਿ ਰਹੇ ਆ ਕਿ ਬੀਜੇਪੀ ਨੇ ਕਿਹਾ ਖਾਲਿਸਤਾਨ ਅੰਦੋਲਨ ਮੈਂ ਰਾਣਾ ਬਲਜੀਤ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਇਹ ਗੱਲ ਤਾਂ ਰਵਨੀਤ ਬਿੱਟੂ ਨੇ ਵੀ ਕਹੀ ਹੈ ਰਵਨੀਤ ਬਿੱਟੂ ਜਿਹੜਾ ਵਾ ਉਹ ਕਿਹੜੀ ਪਾਰਟੀ ਦਾ ਸਾਂਸਦ ਹੈ ਇਹ ਰਾਣਾ ਬਲਜੀਤ ਬੜੀ ਚੰਗੀ ਤਰ੍ਹਾਂ ਜਾਣਦੇ ਆ ਰਵਨੀਤ ਬਿੱਟੂ ਨੇ ਤਾਂ ਪੂਰੇ ਮੀਡੀਆ ਤੇ ਆ ਕੇ ਕਿਹਾ ਕਿ ਵੀ ਇਸ ਅੰਦੋਲਨ ਦੇ ਵਿੱਚ ਖਾਲਿਸਤਾਨੀ ਘੁੱਸੇ ਹੋਏ ਆ ਜਿੱਥੋਂ ਤੱਕ ਲੱਖਾਂ ਸਿਧਾਣਾ ਦੀ ਗੱਲ ਇੱਕ ਮਿੰਟ ਕੇ ਪੀ ਜੀ ਜਿੱਥੋਂ ਤੱਕ ਲੱਖਾਂ ਸਿਧਾਣਾ ਦੀ ਗੱਲ ਹੈ ਜਿਹੜਾ ਅੱਜ ਦਾ ਉੱਥੇ ਮਹਿਰਾਜ ਪਿੰਡ ਦਾ ਜਿਹੜਾ ਵਾ ਜਿਹੜਾ ਕਿ ਜੱਦੀ ਪਿੰਡ ਦਾ ਕੈਪਟਨ ਅਮਰਿੰਦਰ ਸਿੰਘ ਦਾ ਉੱਥੇ ਜਿਹੜੀ ਰੈਲੀ ਹੋਈ ਹੈ ਉਹ ਕਾਂਗਰਸ ਪ੍ਰਾਯੋਜਿਤ ਰੈਲੀ ਹੈ ਔਰ ਤੁਸੀਂ ਦੇਖੋਗੇ ਇੱਕ ਪਾਸੇ ਰਾਣਾ ਬਲਜੀਤ ਕਹਿ ਰਹੇ ਆ ਜੀ 130 ਲੋਕਾਂ ਨੂੰ ਛੁਡਾਉਣ ਵਾਸਤੇ ਅਸੀਂ 70 ਵਕੀਲਾਂ ਦੀ ਫੌਜ ਖੜੀ ਕਰਤੀ ਤੇ ਇਹਦਾ ਮਤਲਬ ਇਹ ਆ ਕਿ ਇਹ ਵੀ ਲੱਖੇ ਸਡਾਣਾ ਜਿਹੜਾ ਕਿ ਗੈਂਗਸਟਰ ਜਿਹਨੂੰ ਕਿਹਾ ਜਾਂਦਾ ਹੈ ਔਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਦੀਆਂ ਫੋਟੋਆਂ ਜਿਹੜੀਆਂ ਨੇ ਉਹ ਡਿਕਲੇਅਰ ਹੋਈਆਂ ਔਰ ਉਹਨੂੰ ਬਚਾਉਣ ਵਾਸਤੇ ਹੀ ਅੱਜ ਪੰਜਾਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਔਰ ਨਾ ਹੀ ਉਹਨਾਂ ਨੇ ਦਿੱਲੀ ਪੁਲਿਸ ਨੂੰ ਕੋਆਪਰੇਟ ਕੀਤਾ ਹਾਂ ਮਿਸਟਰ ਕੁਸ਼ਲਵਾ ਮਾਨ ਲਾਸਟ ਕਮੈਂਟ ਤੁਹਾਡਾ ਚਾਹੀਦਾ ਦੇਖੋ ਇਸ ਤਰ੍ਹਾਂ ਹੈ ਜੀ ਪਹਿਲੀ ਗੱਲ ਮੈਨੂੰ ਬੜਾ ਅਫਸੋਸ ਹੈ ਸਾਹਿਬ ਮਾਲਵਿੰਦਰ ਸਿੰਘ ਜੇ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ ਸਾਨੂੰ ਨਖੇਤੀ ਕਰਨੇ ਨੇ ਕੱਲ੍ਹ ਤੁਸੀਂ ਸਾਡੇ ਸੈਮੀਨਾਰ ਸੀਗੇ ਅਸੀਂ ਕਮਿਊਨਿਸਟਾਂ ਨਾਲ ਬੈਠ ਕੇ ਫਾਰਮਰ ਪ੍ਰੋਬਲਮ ਤੇ ਫਾਰਮਰ ਐਜੂਕੇਸ਼ਨ ਤੇ ਗੱਲ ਕੀਤੀ ਚੰਡੀਗੜ੍ਹ ਦਾ ਇਹ ਜੇ ਅਵੇਅਰ ਹੀ ਹੈ ਨਹੀਂ ਆਈ ਐਮ ਸੌਰੀ ਤੁਹਾਡੇ ਬੰਦਿਆਂ ਤੇ ਨੰਬਰ 2 ਸੈਕੰਡਲੀ ਤੁਹਾਨੂੰ ਵੀ ਪਤਾ ਉੱਥੇ ਕੀ ਮਾਹੌਲ ਹਰ ਗੱਲ ਜੀ ਉਹਨੂੰ ਖਾਲਿਸਤਾਨ ਖਾਲਿਸਤਾਨ ਕਰਦੇ ਰਹਿੰਦੇ ਨੇ ਨੰਬਰ 2 ਇਹ ਉਹਨੂੰ ਲੱਖੇ ਸਿਧਾਣੇ ਨੂੰ ਕਹਿੰਦੇ ਨੇ ਜੀ ਗੈਂਗਸਟਰ ਹੈ ਇਹ ਫਲਾਣਾ ਹੈ ਇਹ ਧਮਕਾਉਣਾ ਹੈ ਬੇਸਿਕ ਲਾਅ ਆਫ ਜਸਟਿਸ ਹੈ ਦੈਟ ਐਨੀਬਡੀ ਇਜ਼ ਇਨੋਸੈਂਟ ਟਿਲ ਪ੍ਰੂਵ ਗਿਲਟੀ ਇਹ ਜਿਹੜਾ ਬੀਜੇਪੀ ਦਾ ਕੰਮ ਹੈ ਇਹਨਾਂ ਦਾ ਰਿਟੋਰਿਕ ਬਣਾ ਕੇ ਮੀਡੀਆ ਟ੍ਰਾਇਲ ਕਰਕੇ ਅਮਰਿੰਦਰ ਸਿੰਘ ਨੇ ਕਿਹਾ ਸੀ ਗੈਂਗਸਟਰ ਹੈ ਕੈਪਟਨ ਹੈਗਾ ਅੱਖਾਂ ਸਿਧਾਣਾ ਗੈਂਗਸਟਰ ਹੈ ਕਿਆ ਗੈਂਗਸਟਰ ਹੈ ਤੇ ਅਮਿਤ ਸ਼ਾਹ ਤੜੀ ਪਾ ਰਹਾ ਅਮਿਤ ਸ਼ਾਹ ਦਵਾਨ ਜੀ ਰਾਣਾ ਜੀ ਕੁਸ਼ਲਭਾ ਮਾਨ ਜੀ ਪਲੀਜ਼ ਹੁਣ ਥੋੜਾ ਥੋੜਾ ਰੁਕ ਜਾਓ ਸਰ ਲਾਸਟ ਕਮੈਂਟ ਮਿਸਟਰ ਮਾਲੀ ਦੇ ਲੈਣ ਤੋਂ ਮੈਂ ਚਰਚਾ ਸਮਾਪਤ ਕਰਨੀ ਹੈ ਸਰ ਮਿਸਟਰ ਮਾਲੀ ਤੁਸੀਂ ਵਾਰ ਵਾਰ ਕਹਿ ਰਹੇ ਜਜ਼ਬਾਤੀ ਨਹੀਂ ਹੋਣਾ ਚਾਹੀਦਾ ਗਾ ਖੇਤੀ ਕਾਨੂੰਨਾਂ ਦੇ ਉੱਤੇ ਜਿੰਨੀ ਲੌਜੀਕਲ ਗੱਲ ਹੋਣੀ ਚਾਹੀਦੀ ਹੈ ਲੌਜੀਕਲ ਕੰਕਲੂਜਨ ਤੇ ਜਾਣਾ ਚਾਹੀਦਾ ਹੈ ਉਸ ਤੋਂ ਤਾਂ ਸਿਆਸਤ ਸਰ ਪਾਸੇ ਹੋ ਚੁੱਕੀ ਹੈ ਮਾਲੀ ਸਾਹਿਬ ਉਸ ਤੋਂ ਇਹ ਸਿਆਸਤ ਪਾਸੇ ਹੈ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਇਹ ਸਿਰਫ 2022 ਦੀਆਂ ਚੋਣਾਂ ਦੀ ਲੜਾਈ ਲੜ ਰਹੇ ਨੇ ਦੇਖੋ ਮੇਰੀ ਬੇਨਤੀ ਇਹ ਆ ਮੈਂ ਖਾਲਿਸਤਾਨ ਦਾ ਹਾਮੀ ਨਹੀਂ ਹਾਂ ਪਰ ਜੇ ਭਾਰਤ ਦਾ ਸੁਪਰੀਮ ਕੋਰਟ ਇਹ ਕਹਿੰਦਾ ਖਾਲਿਸਤਾਨ ਦਾ ਪ੍ਰਚਾਰ ਕਰਨਾ ਕੋਈ ਗੈਰ ਕਾਨੂੰਨੀ ਨਹੀਂ ਕੋਈ ਜੁਰਮ ਨਹੀਂ ਖਾਲਿਸਤਾਨ ਕਹਿਣ ਕਰਕੇ ਉਹਨਾਂ ਤੇ ਜੁਰਮ ਹੁੰਦਾ ਮੈਂ ਉਹਦਾ ਵਿਰੋਧੀ ਹਾਂ ਮੇਰਾ ਤਾਂ ਸਵਾਲ ਇਹ ਆ ਜੀ ਸੱਦ ਕੇ ਸਿਆਸਤ ਕਰੋ ਜੰਮ ਜੰਮ ਸਿਆਸਤ ਕਰੋ ਮੈਂ ਤਾਂ ਉਹੀ ਕਹਿਣਾ ਵੀ ਇਹ ਕਿਸਾਨ ਅੰਦੋਲਨ ਆ ਇਹ ਆਪਣਾ ਕੋਠਾ ਛੱਤ ਰਹੇ ਨੇ ਉਹਨਾਂ ਦੇ ਪੈਰ ਤੇ ਚੜ੍ਹ ਕੇ ਤੁਸੀਂ ਆਪਣੇ ਚਵਾਰੇ ਨਾ ਛੱਤੋ ਅੱਡ ਸਿਆਸਤ ਕਰੋ ਅੱਡ ਅੰਦੋਲਨ ਕਰੋ ਆਪਣਾ ਮਸਲਾ ਹੱਲ ਕਰੋ ਚਲੋ ਮੇਰੀ ਤਾਂ ਬੇਨਤੀ ਇਹੀ ਆ ਚਲੋ ਬਹੁਤ ਧੰਨਵਾਦ ਮਿਸਟਰ ਮਾਲੀ ਦਵਾਨੰਦ ਅਰੋੜਾ ਤੁਹਾਡਾ ਵੀ ਬਹੁਤ ਧੰਨਵਾਦ ਰਾਣਾ ਬਲਜੀਤ ਸਿੰਘ ਚਾਹਲ ਤੁਹਾਡਾ ਬਹੁਤ ਧੰਨਵਾਦ ਕੁਸ਼ਲਪਾਲ ਸਿੰਘ ਮਾਨ ਤੁਹਾਡਾ ਵੀ ਬਹੁਤ ਧੰਨਵਾਦ ਸਿਖਰ ਤੇ ਸੰਘਰਸ਼ ਆ ਕਿਹੜੇ ਰੰਗ 'ਚ ਰਾਜਨੀਤੀ ਹੈ ਅਸੀਂ ਸਾਰੀ ਡਿਬੇਟ ਕੀਤੀ ਹੈ ਪਗੜੀ ਸੰਭਾਲ ਦਿਵਸ ਦੇ ਮੌਕੇ ਕਿਹੜੀ ਲਹਿਰ ਅਤੇ ਸਿਆਸਤ ਆ ਜਿਹੜੀ ਇਸ ਅੰਦੋਲਨ ਨੂੰ ਸਵਾਰ ਕਰਾਉਣ 'ਚ ਲੱਗੀ ਹੋਈ ਹੈ ਲਹਿਰ ਹੈ ਜਿਹੜੀ 2022 ਦੀ ਦਿਖਦੀ ਪਈ ਹੈ ਅਤੇ ਜਿਹੜਾ ਮੁੱਦਾ ਭੜਕਾਉਣ ਦੀ ਕੋਸ਼ਿਸ਼ ਹੈ ਝੰਡਾ ਆਪਦਾ ਖੜਾ ਕਰਨ ਦੀ ਕੋਸ਼ਿਸ਼ ਹੈਗੀ ਹੈ ਉਹ ਸਾਰਾ ਕੁਝ ਤੁਸੀਂ ਇਸ ਡਿਬੇਟ ਵਿੱਚ ਸੁਣ ਲਿਆ ਪਰ ਅਸੀਂ ਇਸ ਡਿਬੇਟ ਦੇ ਐਂਡ ਵਿੱਚ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ ਚਾਚਾ ਅਜੀਤ ਸਿੰਘ ਵਾਲੀ ਲਹਿਰ ਦਾ ਜਿਹੜਾ ਵਾਰਿਸ ਬਣ ਗਿਆ ਉਹ ਇਸ ਸੰਘਰਸ਼ ਦੇ ਨਾਲ ਜਿੱਤ ਹਾਸਲ ਕਰ ਜੂਗਾ ਜਿਹੜਾ ਚਾਚਾ ਅਜੀਤ ਸਿੰਘ ਵਾਲੀ ਲਹਿਰ ਤੋਂ ਮੁਨਕਰ ਹੋ ਗਿਆ ਉਹ ਆਪਦੀ ਲਹਿਰ ਦਾ ਹਾਮੀ ਹੋ ਜੂਗਾ ਅਤੇ ਕਿਸਾਨ ਅੰਦੋਲਨ ਨੂੰ ਪਿੱਛੇ ਛੱਡ ਜੇਗਾ ਹੁਣ ਤੁਸੀਂ ਜਜ਼ਬਾਤੀ ਹੋ ਕੇ ਨਹੀਂ ਸੋਚਣਾ ਲੌਜੀਕਲ ਹੋ ਕੇ ਸੋਚਣਾ ਕਿ ਕੌਣ ਕੀ ਕਰ ਰਿਹਾ ਚੰਗੀ ਤਰ੍ਹਾਂ ਦੇਖਿਆ ਕਰੋ ਕੌਣ ਤੁਹਾਨੂੰ ਰਿਹਾ ਕਰਵਾ ਰਿਹਾ ਕੌਣ ਤੁਹਾਨੂੰ ਜੇਲ੍ਹਾਂ 'ਚ ਡੱਕ ਰਿਹਾ ਕੌਣ ਕਿਸਾਨ ਆਗੂਆਂ ਨੂੰ ਪਿੱਛੇ ਕਰ ਰਿਹਾ ਕੌਣ ਇਸ ਸੰਘਰਸ਼ ਨੂੰ ਢਾਲ ਆ ਰਿਹਾ ਕੌਣ ਖੇਤੀ ਕਾਨੂੰਨਾਂ ਦੀ ਗੱਲ ਕਰ ਰਿਹਾ ਇਹ ਸਾਰਾ ਕੁਝ ਤੁਸੀਂ ਦੇਖਿਓ ਅਤੇ ਕੌਣ ਯੂਥ ਨੂੰ ਕਿੱਧਰ ਲੈ ਕੇ ਜਾ ਰਿਹਾ ਜੇ ਤੁਸੀਂ ਨਹੀਂ ਸੋਚੋਗੇ ਨਹੀਂ ਸਮਝੋਗੇ ਫਿਰ ਕੱਲ੍ਹ ਨੂੰ ਸਾਨੂੰ ਨਾ ਕਹੀਓ ਤੁਸੀਂ ਤਾਂ ਇਹ ਸਵਾਲ ਕੀਤੇ ਨਹੀਂ ਸੀਗੇ ਇਸੇ ਕਰਕੇ ਮੈਂ ਅੱਜ ਇਹ ਸਵਾਲ ਕੀਤੇ ਹੈ ਕਿ ਪਗੜੀ ਕੌਣ ਕਿੰਦੀ ਸਾਂਭ ਰਿਹਾ ਅਤੇ ਕੌਣ ਪਗੜੀ ਲਈ ਕਿੰਨਾ ਫਿਕਰਮੰਦ ਹੈਗਾ ਬਹੁਤ ਧੰਨਵਾਦ